मित्र प्यारे प्रोग्राम दिलजीत ब्राड शो दे विच तुहाडा स्वागत। तुसी देख रहे हो विनीपैग हलचल टीवी चैनल। अज दा विशा बहुत अहम विशा है ते विशा है ट्रैकिंग नाल संबंधित। साडे भाईचारे दे बहुत सारे लोग इस उद्योग दे नाल इस इंडस्ट्री दे नाल संबंध रखते हैं जां इस इंडस्ट्री दे विच जाना चाहते हैं। एक ऐसी इंडस्ट्री है जिहड़ी दिनों दिन वध फुल रही है ते इह वी कहा जांदा है कि इहदे विच कमाई भी चंगी है, पर एक गल चेते रखने वाली है कि ये जिनी कमाई चंगी है उन्ना रिस्क भी ज़्यादा है। इस विषय पर अहम जानकारी प्राप्त करने लिए असी खास तौर पर अपने स्टूडियो दे विच बुलाया है नैशनल ट्रक ट्रेनिंग सेंटर तो बब्बू थिम जी होना। बब्बू जी, जी आया धन्यवाद जी, सारे टीम का बहुत बहुत धन्यवाद। असी गल शुरू करते हैं जी नवें आए इमीग्रेंट्स, पंजाबी इमीग्रेंट्स बारे। आम तौर पर जो कोई बंदा इतने आता तो अपने सज्जना बेलियां नाल गल्लां बातें करता है कि किहड़ा काम किया जाए, किहड़े खेत्र दे विच जाया जाए, किस तरह की नौकरी की जाए, किस तरह के बिजनेस किए जाण, तां ट्रकिंग का नंबर लिस्ट ते सब तो आउंदा। तां लोग कहिंदे सुणे कि मैं ड्राइवर बनना, मैं ट्रकर बनना। बब्बू जी, पहली गल तो यह दसो भी ट्रकर ते ड्राइवर दे विच फर्क की है? भाई जी, ट्रकर ते ड्राइवर च बहुत फर्क है जी, जमीन आसमान का फर्क है। ड्राइवर किसी भी चीज़ का हो सकता है, टैक्सी का, कार का, वैन का, पर जो ट्रकर है एक लाइफ स्टाइल है। ड्राइवर है जिवें कोई बंदा टैक्सी चलाउंदा कोई भी आ, वह डेली सुबह 8 बजे जाता है, आपकी परसनल कार भी चलाउंदा तो आपकी परसनल कार का ड्राइवर है। ड्राइवर जो तुसीं कमर्शियल जाने तो फिर उन्हें ट्रक चलाना, राइट? तो जो लोडेड ट्रक होंदा वह बहुत वड्डा रिस्क होंदा, जो बेसिकली जो 100 की स्पीड पर जाता बहुत वड्डा रिस्क होंदा। तो नंबर एक ड्राइवर ट्रकर, जिहड़ा ट्रकर है ट्रकर नूं घरों बाहर रहना, ट्रकर मैं तुहानूं कहा लाइफ स्टाइल है ना, तो उन्हें घरों बाहर रहना 7-7 दिन घरों बाहर रहना, स्टक हो गया रोड पर, स्नो पै गई, कोई हैपन हो गया, कुछ भी है, तो उन्हें पेशेंस होंगी ट्रकर के। ड्राइवर हमेशा एक्साइटमेंट से होता है, थोड़ी काली च होता है, तो ट्रकर ते ड्राइवर च मेरे हिसाब से बहुत फर्क होता है। सो उन्हें खाना पीना सौना सारा सब कुछ ट्रक दे विच है, ट्रक दे विच है। जदों कोई भी इंसान ट्रकिंग इंडस्ट्री दे विच जाना चाहता है, भावें वह ट्रक ड्राइवर बनना चाहता है, भावें वह ओनर ऑपरेटर बनना चाहता है, जां थोड़ी देर बाद अपनी अपनी कोई ऑर्गेनाइजेशन खोलनी चाहता है, ट्रकिंग का बिजनेस खोलना चाहता है, तो सब तो पहला जिहड़ा पड़ा है, पहला स्टैप है वह लाइसेंस लेना है ना। हाँ जी। तो तुसीं की एडवाइस करोगे एक नवे आए बंदे नूं कि उहदा प्रोसीजर की है, कित्थों शुरू किया जाए? देखो, मैनीटोबा दे विच जिहड़ा लाइसेंस का प्रोसीजर है, सब तो पहला तो उन्हूं ट्रैकिंग की नॉलेज चाहिए है जी। जो उन्हें क्लास 1 का लाइसेंस लेना ना, तो पहला थोड़ा जिहा ट्रैकिंग की पहला नॉलेज लवे भी ट्रैकिंग मैं जा रहा, मैं पैर तरन जा रहा, क्योंकि मैं लाइसेंस पर भी मनी स्पेंड करना, पैसे स्पेंड करने हैं, तो ट्रेनिंग लेनी है, उत्तों मैं टाइम स्पेंड करना, तो एक मैं आपदे टाइम चो महीना 2 महीने लाइसेंस लैण नूं लाउणे आ। तो जो मैं पहला उस चीज़ की नॉलेज ही नहीं हैगी भी मैं किहड़ा काम करन जा रहा, तो जो मैं लाइसेंस ले लिया तो मैं की कुछ करना पैना, तो वह तो पहला सब तो पहला तो उन्होंने ट्रैकिंग की नॉलेज चाहिए है भी एक ट्रक ड्राइवर के की काम होंगे ने, की जिम्मेवारियां होंगे, तो उन्हें किवें मतलब भी किनिया रिसपोंसीबिलिटियां उसके होंगे ने। तो रही गल लाइसेंस की स्टार्टिंग दी, स्टार्टिंग तो कुछ नहीं है, मैनीटोबा पब्लिक इंश्योरेंस के जोड़े आपके रूल्स ने उन्हों प्रूफ चाहिए आ बंदे को, क्लास 5 का फुल लाइसेंस हो। पुराना डजन मैटर, मैनीटोबा दे विच ये कोई हजे तक कोई इहदी गाइडलाइन जां कोई भी वह नहीं बनया है, ये कहते जिन्ना मर्जी पुराना होवे लाइसेंस, क्लास 5 का फुल लाइसेंस हो जी। ते ओ तो बाद इन्हां दे 2 टैसट ने, क्लास 1 नॉलेज टैसट ते क्लास 1 एयर ब्रेक नॉलेज टैसट। ते ये 2 टैसट क्लीयर करन तो बाद ਇਹ ਕੰਪਿਊਟਰ 'ਤੇ ਹੁੰਦੇ ਆ ਉਹਨਾਂ ਦੇ ਟੈਸਟ, ਜਿਹੜੀ ਇਹਦੀ ਪ੍ਰਿਪਰੇਸ਼ਨ ਹੈ ਤੁਸੀਂ ਔਨਲਾਈਨ ਵੀ ਕਰ ਸਕਦੇ ਹੋ, ਇਹਨਾਂ ਦੀਆਂ ਬੁੱਕਸ ਨੇ MPI ਦੀ ਵੈਬਸਾਈਟ ਤੋਂ, ਪ੍ਰੋਫੈਸ਼ਨਲ ਡਰਾਈਵਰ ਮੈਨੂਅਲਸ ਤੁਸੀਂ ਡਾਊਨਲੋਡ ਕਰਕੇ ਉੱਥੋਂ ਵੀ ਪੜ੍ਹ ਸਕਦੇ ਹੋ, ਅਤੇ ਜਾਂ ਬਾਕੀ ਸਾਡੇ ਕੋਲ ਵੀ ਹੁੰਦਾ ਮਟੀਰੀਅਲ, ਅਸੀਂ ਤੁਹਾਨੂੰ ਦੇ ਦਿੰਦੇ ਹਾਂ ਵੀ ਤੁਸੀਂ ਇਹ ਤੋਂ ਰੀਡ ਕਰੋ, ਤਿਆਰੀ ਕਰੋ, ਅਤੇ ਉਹ ਤੋਂ ਪੜ੍ਹ ਕੇ ਤੁਸੀਂ ਆਪਣਾ ਪ੍ਰਿਪੇਅਰ ਕਰਕੇ, ਅਤੇ ਆਪਦੀ ਅਪਾਇੰਟਮੈਂਟ ਬੁੱਕ ਕਰਾਉਣੀ ਪੈਂਦੀ ਹੈ, ਇਹਦੀ $10 ਫੀਸ ਹੁੰਦੀ ਹੈ MPI ਦੀ ਇੱਕ ਟੈਸਟ ਦੀ, तो एक अटैम्प ये जो तुम फेल हो जाते हो दोबारा फिर तुम्हें रीबुक करना पैंता, ये कोश्चन होंगे ने,
ਤੇ ਉਹਦੇ ਵਿੱਚ ਹੁੰਦਾ ਵੀ ਲਿਮਿਟ ਹੁੰਦੀ ਹੈ, ਤੁਸੀਂ ਇੰਨੇ ਕੁਐਸਚਨ ਕਲੀਅਰ ਕਰਨੇ ਆ ਅਤੇ ਇੰਨੇ ਅਲਾਓ, ਅਤੇ ਟਿਕ ਮਾਰਕ ਦੇ ਹੁੰਦੇ ਆ ਉਹ ਕਰਨ ਤੋਂ ਬਾਅਦ 'ਚ ਫਿਰ ਇਹਨਾਂ ਨੂੰ ਮੈਡੀਕਲ ਸਬਮਿਟ ਕਰਨਾ ਹੁੰਦਾ। ਇਹ ਤੁਹਾਡਾ ਟੈਸਟ ਲੈਂਦੇ ਆ ਅੱਖਾਂ ਦਾ, ਅਤੇ ਤੁਸੀਂ ਡਾਕਟਰ ਤੋਂ ਫਾਰਮ ਭਰਾ ਕੇ ਦੇਣਾ ਹੁੰਦਾ, ਉਹ ਦਿੰਦੇ ਆ ਫਾਰਮ ਇੱਕ, ਅਤੇ ਉਹਦੇ 'ਚ ਮੈਡੀਕਲ ਤੁਹਾਡੀ ਹੈਲਥ ਫਿਟਨੈਸ ਦਾ ਸਰਟੀਫਿਕੇਟ ਦੇਣਾ ਹੁੰਦਾ, ਫਿਰ ਤੁਹਾਨੂੰ ਉਹ ਅਲਾਓ ਕਰਦੇ ਆ ਵੀ ਤੁਸੀਂ ਹੁਣ ਕਲਾਸ 1 ਟ੍ਰੇਨਿੰਗ ਲਈ ਅਲਾਓ। ਅੱਛਾ, ਟ੍ਰੇਨਿੰਗ ਟਰੈਕਿੰਗ ਦੀ ਜਿਹੜੀ ਟ੍ਰੇਨਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਰੋਡ ਟ੍ਰੇਨਿੰਗ ਲੈਣ ਤੋਂ ਪਹਿਲਾਂ ਤੁਹਾਨੂੰ ਮੈਡੀਕਲੀ ਫਿਟਨੈਸ ਦਾ ਡੈਫੀਨੇਟਲੀ ਦੇਣਾ? ਹਾਂਜੀ, ਉਹ ਜਿਹੜਾ ਮੈਨੀਟੋਬਾ ਪਬਲਿਕ ਇੰਸ਼ੋਰੈਂਸ ਹੈ, ਇਹਨਾਂ ਦੀ ਰਿਕੁਆਇਰਮੈਂਟਸ ਨੇ ਵੀ ਤੁਸੀਂ ਲਾਇਸੈਂਸ ਦੀ ਟ੍ਰੇਨਿੰਗ ਲੈਣ ਤੋਂ, ਟ੍ਰੇਨਿੰਗ ਸਟਾਰਟ ਕਰਨ ਤੋਂ ਪਹਿਲਾਂ ਇਹ ਚੀਜ਼ਾਂ ਪੂਰੀਆਂ ਕਰਨੀਆਂ ਨੇ, ਦੈਨ ਅਲਾਓ ਕਰਦੇ ਹੋ ਵੀ ਤੁਸੀਂ ਕਿਸੇ ਸਕੂਲ 'ਚ ਜਾ ਕੇ ਟ੍ਰੇਨਿੰਗ ਸਟਾਰਟ ਕਰੋ। ਜੀ, ਹੁਣ ਦੇਖੋ ਜਦੋਂ ਕੋਈ ਨਵਾਂ ਬੰਦਾ ਇਸ ਇੰਡਸਟਰੀ ਜਾਣਾ ਚਾਹੁੰਦਾ ਤਾਂ ਉਹਦਾ ਸਭ ਤੋਂ ਪਹਿਲਾਂ, ਜਿਵੇਂ ਮੈਂ ਆਪਣੀ ਉਦਾਹਰਨ ਲੈਂਦਾ ਕਿ ਮੈਂ ਤੁਹਾਡੇ ਕੋਲ ਆਉਣਾ, ਬੱਬੂ ਜੀ ਹੁਣਾਂ ਕੋਲ ਜਾਂਦੇ ਹਾਂ ਟ੍ਰੇਨਿੰਗ, ਤਾਂ ਮੇਰਾ ਪਹਿਲਾ ਸਵਾਲ ਤਾਂ ਇਹ ਹੋਊਗਾ ਵੀ ਬੱਬੂ ਜੀ ਕਿੰਨੀ ਕੁ ਫੀਸ ਆ? ਦੂਜਾ ਸਵਾਲ ਮੇਰਾ ਇਹ ਹੋਊਗਾ ਵੀ ਕਿੰਨੇ ਕੁ ਚਿਰ ਦੇ ਵਿੱਚ ਮੈਨੂੰ ਲਾਇਸੈਂਸ ਮਿਲ ਜੂਗਾ? ਇਹ ਇੱਦਾਂ ਦੇ ਸਵਾਲ ਤੁਹਾਨੂੰ ਅਕਸਰ ਲੋਕ ਪੁੱਛਦੇ ਹੋਣੇ, ਹੈ ਨਾ? ਇਹ ਇਹਦਾ ਜਵਾਬ ਦਿਓ ਸਰ। ਇੱਦਾਂ ਦੇ ਸਵਾਲ ਜ਼ਰੂਰ ਪੁੱਛਦੇ ਆ ਵੀ ਫੀਸ ਕਿੰਨੀ ਆ ਜੀ, ਅਤੇ ਡੈਫੀਨੇਟਲੀ ਜਦੋਂ ਆਪਾਂ ਕੋਈ ਚੀਜ਼ ਕਿਤੋਂ ਲੈਣੀ ਆ ਜਾਂ ਕੋਈ ਚੀਜ਼ ਸਿੱਖਣੀ, ਡੈਫੀਨੇਟਲੀ ਫੀਸ ਤਾਂ ਪੁੱਛਣਾ ਹੀ ਆ। ਅਤੇ ਇੱਕ ਪੁੱਛਦੇ ਆ ਮੈਨੂੰ ਕਿੰਨਾ ਕੁ ਟਾਈਮ ਲੱਗ ਜੂ ਸਿੱਖਣ ਨੂੰ, ਲਾਇਸੈਂਸ ਲੈਣ ਨੂੰ ਕਿੰਨਾ ਕੁ ਟਾਈਮ, ਸਿੱਖਣ ਨੂੰ ਨਹੀਂ ਲਾਇਸੈਂਸ ਲੈਣ ਨੂੰ ਕਿੰਨਾ ਕੁ ਟਾਈਮ ਲੱਗ ਜੂ, ਹੈ ਨਾ? ਅਤੇ ਮੇਰੇ ਹਿਸਾਬ ਨਾਲ ਉਹਨਾਂ ਦਾ ਕੁਐਸਚਨ ਇਹੀ ਹੋਣਾ ਚਾਹੀਦਾ ਵੀ ਸਾਨੂੰ ਸਾਨੂੰ ਟਰੱਕ ਸਿੱਖਣ ਨੂੰ, ਕੰਟਰੋਲ ਸਿੱਖਣ ਨੂੰ ਕਿੰਨਾ ਕੁ ਟਾਈਮ ਲੱਗ ਜੂ, ਵਿਦ ਸੇਫ ਡਰਾਈਵਰ ਬਣਨ ਨੂੰ ਕਿੰਨਾ ਕੁ ਟਾਈਮ ਲੱਗ ਜੂ। ਵੈਸੇ ਸਿੱਖਣ ਦੀ ਕੋਈ ਟਰੈਕਿੰਗ ਦੇ ਵਿੱਚ ਲਿਮਿਟ ਨਹੀਂ ਹੈਗੀ, ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ। ਮੈਂ ਅੱਜ ਵੀ ਰੋਡ 'ਤੇ ਜਾਵਾਂ ਤਾਂ ਡੈਫੀਨੇਟਲੀ ਮੈਂ ਇੱਕ ਦੋ ਨਵੀਆਂ ਚੀਜ਼ਾਂ ਸਿੱਖੂ, ਬਟ ਹੈਗਾ ਵੀ ਮੇਰੇ ਕੋਲ ਲਰਨਿੰਗ ਸਕਿੱਲ ਹੈਗੀ ਆ ਕਿ ਮੈਂ ਉਹ ਨਵੀਆਂ ਚੀਜ਼ਾਂ ਦੇਖ ਕੇ ਸਿੱਖਿਆ ਜਾਂ ਮੈਂ ਉਹ ਅਵੋਇਡ ਹੀ ਕਰ ਗਿਆ ਅੱਜ। ਹੁਣ ਦੇਖੋ ਇੱਕ ਇੰਪੋਰਟੈਂਟ ਗੱਲ ਹੈ ਕਿ ਤੁਹਾਡਾ ਤਜਰਬਾ, ਤੁਸੀਂ ਬੜੇ ਲੋਕਾਂ ਨੂੰ ਟ੍ਰੇਨਿੰਗ ਦਿੰਦੇ ਹੋ ਲਾਇਸੈਂਸ ਦਵਾਉਣਾ। ਹਾਂਜੀ, ਆਮ ਤੌਰ 'ਤੇ ਇੱਕ ਐਵਰੇਜ ਜਿਹੜਾ ਇਨਸਾਨ ਆ ਉਹ ਕਿੰਨੀ ਕੁ ਦੇਰ 'ਚ, ਕਿੰਨੇ ਕੁ ਘੰਟਿਆਂ ਦੇ ਵਿੱਚ ਉਹ ਟ੍ਰੇਨਿੰਗ ਆਮ ਤੌਰ 'ਤੇ ਪੂਰੀ ਕਰ? ਦੇਖੋ ਜਿਹੜਾ ਹੈਗਾ, ਵੈਸੇ ਮੈਂ ਤੁਹਾਨੂੰ ਦੱਸਿਆ ਵੀ ਟਰੈਕ ਜਿਹੜੀ ਟ੍ਰੇਨਿੰਗ ਜਿਹੜੀ ਲਾਇਸੈਂਸ ਟੈਸਟ ਦੀ ਪ੍ਰਿਪਰੇਸ਼ਨ ਆਪਾਂ ਕਹਿੰਦੇ ਵੀ ਰੋਡ ਟੈਸਟ 'ਤੇ ਅਸੀਂ ਜਾਣਾ, ਉਹਦੇ ਟੈਸਟ ਉਹਦੇ 'ਤੇ ਮੈਨੂੰ ਜਾਣ ਨੂੰ ਕਿੰਨਾ, ਤੁਸੀਂ ਆਪਾਂ 3 ਜਾਂ 4 ਵੀਕ ਲਾ ਕੇ ਚੱਲੋ, ਜੇ ਬੰਦਾ ਕੰਟੀਨਿਊ ਕਰਦਾ ਵਾ ਐਵਰੀ ਡੇ 2-3 ਘੰਟੇ ਸਪੈਂਡ ਕਰਦਾ ਸਕੂਲ 'ਚ ਆ ਕੇ ਸਿੱਖਦਾ, ਅਤੇ 3 ਕੁ ਵੀਕਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਇੱਕ ਵਧੀਆ, ਮਤਲਬ ਫਿਰ ਵੀ ਗੁੱਡ ਕੰਟਰੋਲ ਸਾਡਾ ਡਰਾਈਵਰ ਮਤਲਬ ਬਣ ਸਕਦਾ, ਸਿੱਖ ਸਕਦਾ। ਜੀ ਜੀ ਜੀ, ਅਤੇ ਵੀ ਜੇ ਬਾਕੀ ਇਹਦੀ ਲਿਮਿਟ ਕੋਈ ਨਹੀਂ ਹੈਗੀ, ਬਾਕੀ ਤੁਹਾਡੀ ਲਰਨਿੰਗ ਸਕਿੱਲ 'ਤੇ ਬਹੁਤ ਡਿਪੈਂਡ ਹੈ, ਕਿਉਂਕਿ ਸਾਰਾ ਟਰੈਕਿੰਗ ਦਾ ਹੈਗਾ ਅਸੀਂ ਤੁਹਾਨੂੰ ਸਕੂਲ ਦੇ ਵਿੱਚ ਦੱਸ ਸਕਦੇ ਹਾਂ ਵੀ ਐਂ ਕਰੋ, ਉਹ ਚੀਜ਼ ਨੂੰ ਫੋਲੋ ਕਰਨਾ ਤੁਸੀਂ ਆਪ ਕਰਨਾ। ਹੁਣ ਮੈਂ ਤੁਹਾਨੂੰ, ਤੁਸੀਂ ਮੇਰੇ ਨਾਲ ਲੈਸਨ ਲਾਇਆ, ਮੈਂ ਤੁਹਾਡਾ 1 ਘੰਟਾ ਜਾਂ 2 ਘੰਟੇ ਲੈਸਨ ਲਾ ਤਾ, ਅਤੇ ਤੁਸੀਂ ਟਰੱਕ ਚਲਾ ਰਹੇ ਹੋ, ਬਾਈ ਜੀ ਇਹਨੂੰ ਇੱਦਾਂ ਨਹੀਂ ਇੱਦਾਂ ਕਰੋ, ਬਾਈ ਜੀ ਇਹਨੂੰ ਇੱਦਾਂ ਨਹੀਂ ਇੱਦਾਂ ਕਰੋ, ਜੋ ਤੁਸੀਂ ਕਰਕੇ ਉਹਨਾਂ ਟਾਈਮ ਹੀ ਕਰਕੇ, ਕਿਉਂਕਿ ਉਹ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਆ ਉਹ ਸਿਰਫ ਅੱਜ ਨਹੀਂ ਤੁਹਾਡੇ ਕੰਮ ਨਹੀਂ, ਉਹ ਤੁਹਾਡੇ ਜਿੱਦਣ ਲਾਇਸੈਂਸ ਲੈਣ ਤੋਂ ਬਾਅਦ 'ਚ ਵੀ ਕੰਮ ਆਉਣੀਆਂ ਨੇ ਉਹ ਚੀਜ਼ਾਂ। ਹੁਣ ਜੇ ਤੁਸੀਂ ਉਨਾ ਕੁ ਟਾਈਮ ਹੀ ਉਹ ਮਾਇੰਡ 'ਚ ਰੱਖੋਗੇ ਵੀ ਸਾਨੂੰ ਤਾਂ ਸਿਰਫ ਸਕੂਲ 'ਚ ਜਾਵਾਂਗੇ ਉਦੋਂ ਹੀ ਸਿੱਖਾਂਗੇ, ਬਟ ਨਹੀਂ, ਆਪਾਂ ਜਦੋਂ ਕਾਰ 'ਚ ਜਾਂਦੇ ਹਾਂ ਸਾਨੂੰ ਉਦੋਂ ਵੀ ਉਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਅਤੇ ਆਪਾਂ ਇੱਦਾਂ ਸਿੱਖ ਸਕਦੇ ਹਾਂ ਜਲਦੀ। ਜਿਹੜਾ ਤੁਹਾਡਾ ਫੀਸ ਸਟਰਕਚਰ ਹੈ ਨਾ, ਉਹਦੇ ਵਿੱਚ ਜਦੋਂ ਤੁਸੀਂ ਮੰਨ ਲਓ ਕੋਈ ਬੰਦਾ ਤਾਂ ਡੇਲੀ 3 ਘੰਟੇ ਤੁਹਾਡੇ ਕੋਲ ਆਉਂਦਾ, ਹਾਂਜੀ, ਕੋਈ ਬੰਦਾ ਹਫ਼ਤੇ 'ਚ 2 ਦਿਨ ਆਉਂਦਾ, ਉਹ ਤੁਹਾਡਾ ਪੈਕੇਜ ਹੈ ਜਾਂ ਤੁਹਾਡਾ ਇਹ ਹੈ ਕਿ ਨੰਬਰ ਆਫ ਆਵਰਸ ਕਿੰਨੇ ਲਾਏ ਜਾਂ ਟੋਟਲ ਤੁਹਾਡਾ ਇੱਕ ਪ੍ਰੋਸੀਜਰ ਹੈ ਵੀ ਜਦੋਂ ਲਾਇਸੈਂਸ ਕਲੀਅਰ ਹੋ ਗਿਆ ਤਾਂ ਉਹਦੀ ਇੰਨੀ ਫੀਸ ਹੈ? ਨਹੀਂ, ਇਹਦੇ ਜਿਵੇਂ ਜਿਹੜਾ ਆਪਣਾ ਪੈਕੇਜ ਆ ਇਹਦੇ ਵਿੱਚ ਅਸੀਂ 50% ਪਹਿਲਾਂ ਲੈਂਦੇ ਹਾਂ ਜੀ, 50% ਆਫਟਰ ਦਾ ਟ੍ਰੇਨਿੰਗ ਬਿਫੋਰ ਦਾ ਟੈਸਟ, ਅਤੇ ਅਸੀਂ ਮੋਸਟਲੀ ਸਾਡੇ ਆਵਰਸ ਹੁੰਦੇ ਆ, ਅਸੀਂ ਜਿਹੜਾ ਕੋਰਸ ਕਰਾਉਂਦੇ ਹਾਂ ਮਿਨੀਮਮ 38-39 ਆਵਰ ਦਾ ਕਰਾਉਂਦੇ ਹਾਂ ਜੀ, ਅਤੇ ਉਹਦੇ ਵਿੱਚ ਅਸੀਂ ਆਵਰਸ 'ਤੇ ਹੀ ਰੱਖਦੇ ਹਾਂ ਬੰਦੇ ਨੂੰ, ਡਜ਼ਨਟ ਮੈਟਰ, ਕਿਉਂਕਿ ਮੈਨੀਟੋਬਾ ਦੀ ਹਜੇ ਤੱਕ ਕੋਈ ਲਿਮਿਟ ਨਹੀਂ ਬਣੀ ਵੀ ਬੰਦੇ ਦੀ ਇੰਨੀ ਟ੍ਰੇਨਿੰਗ ਹੋਣੀ ਚਾਹੀਦੀ ਆ, ਮਿਨੀਮਮ ਇੰਨੀ ਟ੍ਰੇਨਿੰਗ ਹੋਣੀ ਚਾਹੀਦੀ ਆ, ਅਤੇ ਇਸ ਕਰਕੇ ਕੁਛ ਕੁ ਬੰਦੇ ਨੇ 20 ਘੰਟਿਆਂ 'ਚ ਰੈਡੀ ਹੋ ਜਾਂਦੇ ਆ, ਕੁਛ ਬੰਦੇ 30 ਘੰਟਿਆਂ 'ਚ ਰੈਡੀ ਹੁੰਦੇ ਆ, ਕਈ ਬੰਦਿਆਂ ਦੀ ਜਿਵੇਂ ਕਈ ਵਾਰੀ ਮੰਨ ਲਓ ਵੀ ਲਾਇਸੈਂਸ ਪਹਿਲਾਂ ਹੁੰਦੇ ਆ ਉਹਨਾਂ ਕੋਲ, ਮੈਨੀਟੋਬਾ ਨੇ ਕਿਸੇ ਕਾਰਨ ਵਰਸ਼ ਉਹਨਾਂ ਨੂੰ ਕਿਹਾ ਹੁੰਦਾ ਤੁਸੀਂ ਰੀਟੈਸਟਿੰਗ ਲਈ ਆਓ ਸਾਡੇ ਕੋਲ, ਅਤੇ ਉਹਨਾਂ ਨੂੰ ਤਾਂ ਫਿਰ 5-7 ਘੰਟਿਆਂ ਦੀ ਲੋੜ ਹੁੰਦੀ ਹੈ, ਓਕੇ, ਅਤੇ ਮੋਸਟਲੀ ਆਵਰਲੀ ਸਾਡਾ ਚੱਲਦਾ। ਓਕੇ, ਪਿਛਲੇ ਸਮੇਂ ਦੇ ਵਿੱਚ ਇਹ ਗੱਲ ਬੜੀ ਆਮ ਸੀ, ਕਿਤੇ ਵਿਆਹ ਸ਼ਾਦੀਆਂ 'ਚ ਬੈਠੇ, ਹੈ ਨਾ, ਕਿਸੇ ਦੇ ਘਰੇ ਡਿਨਰ 'ਤੇ ਗਏ, ਦੋਸਤਾਂ ਮਿੱਤਰਾਂ 'ਚ ਬੈਠੇ, ਕਿ ਕੋਈ ਮਿੱਤਰ ਵਿਜ਼ਿਟਰ ਆਇਆ ਸੀਗਾ, ਹਾਂਜੀ, ਆ ਕੇ ਉਹਨੇ ਲਾਇਸੈਂਸ ਲੈ ਲਿਆ, ਲਾਇਸੈਂਸ ਲੈ ਕੇ ਉਹਨੇ ਵਰਕ ਪਰਮਿਟ ਲੈ ਲਿਆ, ਅਤੇ ਫਿਰ ਉਹ ਇੱਥੇ ਹੀ ਰਹਿ ਗਿਆ, ਹੈ ਨਾ, ਹਾਂਜੀ। ਵਿਜ਼ਿਟਰ ਨੂੰ ਅਜੇ ਵੀ ਮਿਲ ਜਾਂਦਾ ਲਾਇਸੈਂਸ?
ਹਾਂ ਜੀ, ਮੈਨੀਟੋਬਾ ਪਬਲਿਕ ਇੰਸ਼ੋਰੈਂਸ ਹੈ ਜਿਹੜੀ, ਇਹਨੇ ਵੈਸਟਰ ਵੀਜ਼ਾ ਨੂੰ, ਵੈਸਟਰ ਵੀਜ਼ੇ ਵਾਲਿਆਂ ਨੂੰ ਜਿਹੜੇ ਟੈਂਪਰੇਰੀ ਰੈਸੀਡੈਂਸ ਆਉਂਦੇ ਆ ਉਹਨਾਂ ਨੂੰ ਇਹਨਾਂ ਨੇ ਕੋਈ ਉਹਨਾਂ 'ਤੇ ਉਹ ਨਹੀਂ ਲਾਈ ਹੈਗੀ, ਸਟੋਪ ਨਹੀਂ ਕੀਤਾ ਵੀ ਤੁਸੀਂ ਲਾਇਸੈਂਸ ਨਹੀਂ ਲੈ ਸਕਦੇ। ਤੁਸੀਂ ਲਾਇਸੈਂਸ ਲੈ ਸਕਦੇ ਹੋ, ਬਟ ਤੁਸੀਂ ਜਿਹੜੀ ਮੈਨੀਟੋਬਾ ਪਬਲਿਕ ਇੰਸ਼ੋਰੈਂਸ ਹੈ ਉਹਨੂੰ ਤੁਸੀਂ ਆਪਣਾ ਮੇਕ ਸ਼ੋਰ ਕਰਨਾ ਵੀ ਤੁਸੀਂ ਲਾਇਸੈਂਸ ਲੈਣ ਤੋਂ ਬਾਅਦ 'ਚ ਵਿਨੀਪੈਗ ਮੈਨੀਟੋਬਾ ਦੇ ਵਿੱਚ ਹੀ, ਮੈਨੀਟੋਬਾ ਦੇ ਵਿੱਚ ਹੀ ਰਹੋਗੇ ਅਤੇ ਇੱਥੇ ਹੀ ਆਪਦਾ ਕੈਰੀਅਰ ਸਟਾਰਟ ਕਰੋਗੇ। ਜੇ ਤੁਸੀਂ ਉਹ ਸੋਚ ਕੇ ਆਉਂਦੇ ਹੋ ਵੀ ਅਸੀਂ ਲਾਇਸੈਂਸ ਲੈ ਕੇ ਮੁੜ ਜਾਂਗੇ ਤਾਂ ਉਹ ਚੀਜ਼ ਥੋੜ੍ਹੀ ਜਿਹੀ ਇਹਨਾਂ ਨੂੰ ਟਫ ਹੁੰਦੀ ਹੈ, ਪਰ ਲਾਇਸੈਂਸ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਹਜੇ ਮਿਲਦਾ ਵਾ। ਅਤੇ ਬਾਬੂ ਜੀ, ਆਮ ਤੌਰ 'ਤੇ ਜਿਹੜੇ ਵਿਜ਼ਟਰ ਨੇ ਨਾ, 6 ਮਹੀਨੇ ਦਾ ਉਹਨਾਂ ਨੂੰ ਵਿਜ਼ਟਰ ਵੀਜ਼ਾ ਮਿਲਦਾ। ਹਾਂਜੀ। ਅਤੇ ਜਦੋਂ ਕੋਈ ਵਿਜ਼ਟਰ ਇੱਥੇ ਆਉਂਦਾ ਤਾਂ ਉਹ ਲਾਇਸੈਂਸ ਲੈਂਦਾ ਤਾਂ ਮਤਲਬ ਉਹਨੂੰ 2-3 ਮਹੀਨੇ ਤਾਂ ਇਸੇ ਚੀਜ਼ 'ਤੇ ਲੱਗ ਜਾਂਦੇ ਨੇ, 2-3 ਮਹੀਨੇ ਨੂੰ ਇਹਦੇ 'ਤੇ ਲੱਗ ਗਏ। ਫਿਰ 3 ਮਹੀਨੇ ਸਾਨੂੰ ਅਲਾਓ ਕਰਦੀ ਹੈ ਮੈਨੀਟੋਬਾ MPI ਕਿ ਤੁਸੀਂ 3 ਮਹੀਨੇ ਕਿਤੇ ਬਾਹਰ ਜਾ ਕੇ ਚਲਾ ਸਕਦੇ ਹੋ, ਪਰ ਉਦੋਂ ਬਾਅਦ ਇੱਥੇ ਕੰਟੀਨਿਊ ਕਰਨਾ। ਹਾਂਜੀ। ਹੁਣ ਮੈਂ ਕੀ ਸਮਝਦਾ ਇਸ ਸਾਰੀ ਸਿਚੁਏਸ਼ਨ ਤੋਂ ਕਿ ਤੁਹਾਨੂੰ ਪਹਿਲਾਂ ਤੁਸੀਂ ਵਿਜ਼ਟਰ 'ਤੇ ਆ ਕੇ ਲਾਇਸੈਂਸ ਲੈ ਲਿਆ। ਹਾਂਜੀ। ਕਲਾਸ 1 ਮੈਂ ਲੈ ਲਿਆ। ਲੈ ਲਿਆ ਜੀ। ਤਾਂ ਉਦੋਂ ਮੇਰਾ ਅਗਲਾ ਜਿਹੜਾ ਸਟੈਪ ਹੈ ਉਹ ਇਹੀ ਹੋਊਗਾ ਨਾ ਕਿ ਮੈਂ ਵਰਕ ਪਰਮਿਟ ਲੈ ਲਾਂ। ਹਾਂਜੀ, ਜਦੋਂ ਤੁਸੀਂ ਲਾਇਸੈਂਸ ਲੈ ਲਿਆ, ਹਾਂਜੀ, ਉਹ ਤੋਂ ਬਾਅਦ 'ਚ ਅਗਲਾ ਸਟੈਪ ਵੀ ਤੁਹਾਨੂੰ ਹੈਵ ਟੂ ਵਰਕ ਪਰਮਿਟ ਲੈਣਾ ਪੈਣਾ ਤਾਂ ਜੋ ਤੁਹਾਡਾ ਲਾਇਸੈਂਸ ਤੁਸੀਂ ਉਹਨੂੰ ਐਕਟਿਵ ਰੱਖ ਸਕੋ। ਉਹ ਫਿਰ ਤੁਹਾਡਾ ਲਾਇਸੈਂਸ ਦੀ ਐਕਸਟੈਂਸ਼ਨ ਅਤੇ ਵਰਕ ਪਰਮਿਟ ਦੀ ਲੈਂਥ ਉਹ ਕਿਵੇਂ ਟੋਕ ਕਰਦੇ ਇੱਕ ਦੂਜੇ ਨਾਲ? ਜੇ ਮੈਨੀਟੋਬਾ ਜਿਵੇਂ ਜਿਹੜਾ ਤਾਂ ਪਰਮਾਨੈਂਟ ਰੈਸੀਡੈਂਸ ਬੰਦਾ ਹੈ ਇਹਨੂੰ 5 ਸਾਲ ਦਾ ਅਲਾਓ ਕਰਦੇ ਆ ਵੀ 5 ਸਾਲ ਦਾ ਲਾਇਸੈਂਸ ਮਿਲ ਗਿਆ ਰਾਈਟ। ਜਿਹੜਾ ਵਿਜ਼ਟਰ ਹੁੰਦਾ, ਵਿਜ਼ਟਰ ਦਾ ਲਾਇਸੈਂਸ ਹੁੰਦਾ ਉਹਦੀ ਜਿੰਨੀ ਉਹਦੀ ਪਾਸਪੋਰਟ 'ਤੇ ਸਟੈਂਪ ਲੱਗੀ ਹੁੰਦੀ ਹੈ ਲੈਂਥ ਹੁੰਦੀ ਹੈ ਵੀ ਜਦੋਂ ਉਹਨੇ ਰਿਟਰਨ ਹੋਣਾ ਕਦੋਂ, 6 ਮਹੀਨੇ ਬਾਅਦ ਐਂਟਰੀ, ਅਤੇ ਉਹਨੂੰ ਐਸਕਲੇਸ਼ਨ ਉਹ ਉਦੋਂ ਤੱਕ ਦੀ ਮਿਲਦੀ ਹੈ ਜੀ। ਠੀਕ ਹੈ ਜੀ। ਜਦੋਂ ਵਰਕ ਪਰਮਿਟ ਲੈ ਲਿਆ, ਜਦੋਂ ਉਹਨਾਂ ਨੂੰ ਪਤਾ ਵੀ ਇਹ ਬੰਦਾ ਲੀਗਲ ਤੌਰ 'ਤੇ ਵਰਕ ਪਰਮਿਟ ਦੇ ਇੱਥੇ ਆਪਣੇ ਮੈਨੀਟੋਬਾ ਦੇ ਵਿੱਚ, ਕੈਨੇਡਾ ਦੇ ਵਿੱਚ ਵੀ ਇੰਨਾ ਇਹਦਾ ਲੌਂਗ ਵਰਕ ਪਰਮਿਟ ਹੈ, ਤਾਂ ਉਹਨਾਂ ਜਿੰਨਾ ਉਹਦਾ ਲੌਂਗ ਵਰਕ ਪਰਮਿਟ ਹੈ ਉਹਨਾਂ ਨੂੰ ਅਲਾਓ ਕਰ ਦਿੰਦੇ ਹੈ ਵੀ ਤੁਸੀਂ ਇੰਨਾ ਟਾਈਮ ਸਾਡਾ ਲਾਇਸੈਂਸ ਯੂਜ਼ ਕਰ ਸਕਦੇ। ਜਦੋਂ ਦੀ ਮਿਆਦ ਵਧਾ ਦਿੰਦੇ, ਸੇਮ ਥਿੰਗ, ਲਾਇਸੈਂਸ ਦੀ ਮਿਆਦ ਵਧਾ ਦਿੰਦੇ ਆ, ਅਤੇ ਜਦੋਂ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਗਿਆ ਅਤੇ ਨਾਲ ਹੀ ਤੁਹਾਡਾ ਲਾਇਸੈਂਸ ਦੀ ਐਕਸਪਾਇਰੇਸ਼ਨ ਹੋ ਜਾਂਦੀ ਹੈ। ਲਾਇਸੈਂਸ ਲੈਣ ਖਾਤਰ ਸਾਡੇ ਮਿੱਤਰ ਪਿਆਰੇ, ਸਾਡੇ ਵੀਰ ਭਰਾ ਕਾਹਲੇ ਬਹੁਤ ਨੇ। ਹਾਂਜੀ। ਹਰੇਕ ਬੰਦਾ ਇਹ ਪੁੱਛਦਾ ਕਿ ਮੈਨੂੰ ਕਿੰਨੀ ਛੇਤੀ ਲਾਇਸੈਂਸ ਮਿਲ ਜੂਗਾ ਅਤੇ ਮੈਂ ਕਿੰਨੀ ਛੇਤੀ ਮੈਂ ਟਰੱਕ 'ਤੇ ਚੜ੍ਹ ਜੂੰਗਾ ਅਤੇ ਕਿੰਨੀ ਛੇਤੀ ਮੇਰਾ ਬੈਂਕ ਬੈਲੈਂਸ ਜਿਹੜਾ ਵਧਣਾ ਸ਼ੁਰੂ ਹੋ ਜੂਗਾ ਨਾ? ਬਿਲਕੁਲ। ਤੁਹਾਡਾ ਕੀ ਐਕਸਪੀਰੀਅੰਸ ਹੈ? ਐਕਸਪੀਰੀਅੰਸ ਵਧੀਆ ਸੋਚ ਹੈ। ਆਪਾਂ ਕੈਨੇਡਾ ਆਏ ਹਾਂ, ਕੈਨੇਡਾ ਦੇ ਵਿੱਚ ਆਪਾਂ ਚਾਹੁੰਦੇ ਹਾਂ ਵੀ ਗਰੋਥ ਕਰੀਏ, ਘਰ ਲਈਏ ਆਪਣਾ, ਵਧੀਆ ਵਧੀਆ ਗੱਡੀਆਂ ਰੱਖੀਏ। ਹਰ ਇੱਕ ਬੰਦੇ 'ਚ ਸੋਚ ਹੈ ਮੇਰੀ ਲਾਈਫ ਜਿਹੜੀ ਹੁਣ ਵਧੀਆ, ਇਦੋਂ ਵੀ ਵਧੀਆ ਹੋਰ ਹੋਵੇ, ਰਾਈਟ। ਉਹਦੇ ਲਈ ਡੈਫੀਨੇਟਲੀ ਆਪਾਂ ਨੂੰ ਜੇ ਇਨਕਮ ਵਧੂਗੀ ਤਾਂ ਹੀ ਸਾਰੀਆਂ ਚੀਜ਼ਾਂ ਆਉਣਗੀਆਂ, ਰਾਈਟ। ਅਤੇ ਜੇ ਇਨਕਮ ਹੁਣ ਇੱਥੇ ਕੈਨੇਡਾ ਦੇ ਵਿੱਚ ਟਰੈਕਿੰਗ ਇੰਡਸਟਰੀ ਜਾਂ ਐਜ਼ ਏ ਡਰਾਈਵਰ ਜੋਬ ਕਰਨੀ ਜਾਂ ਐਜ਼ ਏ ਓਨਰ ਓਪਰੇਟਰ ਜਾਂ ਆਪਦੀ ਐਜ਼ ਏ ਕੰਪਨੀ, ਮਤਲਬ ਵੀ ਇਹਦੇ ਵਿੱਚ ਹੈਗਾ ਪੈਸਾ। ਮਤਲਬ ਇੱਕ ਜੇ ਬੰਦਾ ਚਾਹੁੰਦਾ ਵੀ ਮੈਂ ਇਕੱਲਾ ਕੰਮ ਕਰਾਂ ਅਤੇ ਮੇਰੀ ਜਿਹੜੀ ਵਾਈਫ ਆ ਉਹ ਬੱਚਿਆਂ ਦੀ ਟੇਕ ਕੇਅਰ ਕਰੇ, ਕਿਉਂਕਿ ਆਪਾਂ ਇੱਥੇ ਜਦੋਂ ਹਸਬੈਂਡ ਵਾਈਫ ਦੋਨੇ ਕੰਮ ਕਰਦੇ ਹਾਂ ਪਰ ਬੱਚਿਆਂ ਨੂੰ ਸਮਾਂ ਨਹੀਂ ਦੇ ਪਾਉਂਦੇ ਰਹੇ ਜੀ। ਬਿਲਕੁਲ। ਉਹਦੀ ਬਹੁਤ ਜ਼ਿਆਦਾ ਆਪਾਂ ਨੂੰ ਘਾਟ ਵੀ ਮਹਿਸੂਸ ਹੁੰਦੀ ਹੈ, ਹਰ ਇੱਕ ਬੰਦੇ ਨੂੰ, ਹਰ ਇੱਕ ਫੈਮਿਲੀ 'ਚ ਹੈਗਾ। ਅਤੇ ਜਦੋਂ ਇੱਕ ਬੰਦਾ ਐਜ਼ ਏ ਜੇ ਡਰਾਈਵਰ ਵੀ ਜੋਬ ਕਰਦਾ ਤਾਂ ਇੰਨੇ ਇੱਕ ਵਧੀਆ ਪੈਸੇ ਬਣਾ ਲੈਂਦਾ ਵੀ ਉਹਦੇ ਵਾਈਫ ਨੂੰ ਕੰਮ ਕਰਨ ਦੀ ਲੋੜ ਨਹੀਂ ਪੈਂਦੀ ਅਤੇ ਉਹ ਇੱਕ ਵਧੀਆ ਘਰ, ਵਧੀਆ ਗੱਡੀ ਅਤੇ ਆਪਣਾ ਸਾਰੀ ਟੇਕ ਕੇਅਰ ਕਰ ਸਕਦਾ। ਗੱਲ ਇਹ ਹੈ ਕਿ ਪੈਸੇ ਬਣਾਉਣੇ, ਹਾਂਜੀ, ਕੋਈ ਮਾੜੀ ਗੱਲ ਨਹੀਂ। ਬਿਲਕੁਲ। ਪਰ ਹਰ ਬੰਦਾ ਹਰ ਜੋਬ ਲਈ ਫਿੱਟ ਨਹੀਂ ਹੁੰਦਾ। ਹੁਣ ਜੇ ਮੈਂ ਫੈਸਲਾ, ਮੈਂ ਮਹਿਸੂਸ ਕਰਦਾ ਕਿ ਮੈਂ ਫੈਸਲਾ ਟਰੈਕਿੰਗ ਦੇ ਵਿੱਚ ਜਾਣ ਦਾ ਇਸ ਗੱਲ ਕਰਕੇ ਕਰਦਾ ਕਿ ਮੇਰੇ ਤਾਏ ਦਾ ਮੁੰਡਾ ਪਿਛਲੇ 5 ਸਾਲਾਂ ਤੋਂ ਮੈਨੀਟੋਬਾ ਦੇ ਵਿੱਚ ਟਰੈਕਿੰਗ ਕਰ ਰਿਹਾ ਅਤੇ ਉਹਦਾ ਘਰ ਵੱਡਾ, ਪਰ ਉਹਦੇ ਸਕਿੱਲ ਹੋਰ ਨੇ, ਉਹਦੀ ਬਿਰਤੀ ਹੋਰ ਹੈ, ਉਹਦੇ ਇੰਟਰਸਟ ਹੋਰ ਨੇ। ਬਿਲਕੁਲ। ਮੈਂ ਕਵਿਤਾਵਾਂ ਲਿਖਣ ਵਾਲਾ ਬੰਦਾ, ਮੈਂ ਟਰੱਕ 'ਤੇ ਚੜ੍ਹਦਾ, ਕੀ ਗੱਲਾਂ ਸੋਚਣੀਆਂ ਨਹੀਂ ਮੰਨ? ਨਹੀਂ, ਇਹ ਗੁੱਡ ਕੁਐਸਚਨ ਹੈ ਜੀ, ਤੁਹਾਡਾ ਵੈਰੀ ਗੁੱਡ ਹੈ ਨਾ। ਅਤੇ ਲੋਕਾਂ ਨੂੰ ਜਾਗਰੂਕਤਾ ਨਹੀਂ ਹੈਗੀ ਅਸਲ 'ਚ। ਅਸਲ 'ਚ ਜਿਹੜਾ ਬੰਦਾ ਇੱਥੇ ਟਰੈਕਿੰਗ ਦਾ ਸੋਚਦਾ ਆਪਣੇ ਕੀ ਹੈ, ਮੈਂ ਮੇਰੇ ਹਿਸਾਬ ਨਾਲ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਆਪਾਂ ਦੇਖੋ ਦੇਖ ਜ਼ਿਆਦਾ ਚੱਲ ਰਹੇ ਹਾਂ। ਪਹਿਲੀ ਗੱਲ ਤਾਂ ਵੀ ਫਲਾਨੇ ਨੇ ਵੱਡਾ ਘਰ ਲੈ ਲਿਆ, ਮੈਂ ਵੀ ਲੈਣਾ, ਜਿਵੇਂ ਤੁਸੀਂ ਕਿਹਾ, ਅਤੇ ਫਲਾਨੇ ਕੋਲ ਇਹ ਗੱਡੀ, ਮੈਂ ਵੀ ਲੈਣਾ। ਪਰ ਆਪਾਂ ਨੂੰ ਆਪਦੀਆਂ ਸਕਿੱਲਸ ਅਤੇ ਉਹਦੀਆਂ ਸਕਿੱਲਸ ਵੀ ਦੇਖਣੀਆਂ ਚਾਹੀਦੀਆਂ ਨੇ ਵੀ ਮੈਂ ਐਗਜੈਕਟਲੀ ਉਹਨਾਂ ਰਿਸਪੋਂਸੀਬਲ ਅਤੇ ਉਹਨੀਆਂ ਜਿਹੜਾ ਕੰਮ ਉਹ ਕਰ ਰਿਹਾ ਕਿ ਮੈਂ ਆਪਦੇ ਘਰੋਂ 7-7 ਦਿਨ 10-10 ਦਿਨ ਜਾਂ ਬਾਈ ਚਾਂਸ ਜੇ ਸਟੱਕ ਹੋ ਗਿਆ ਕੋਈ ਟਰੱਕ ਅਮੈਰੀਕਾ 'ਚ ਖਰਾਬ ਹੋ ਗਿਆ ਤਾਂ 15 ਦਿਨ ਘਰੋਂ ਬਾਹਰ ਰਹਿ ਸਕਦਾ ਕਿ ਨਹੀਂ ਜੀ।
ਕਿਉਂਕਿ ਵਿੱਚ ਤਾਂ ਆਪਣੇ ਜਿਹੜੇ ਨਵੇਂ ਬੰਦੇ ਲਾਇਸੈਂਸ ਲੈਂਦੇ ਆ ਉਹਨਾਂ ਦੀ ਰਿਕੁਆਇਰਮੈਂਟ ਇਹ ਹੁੰਦੀ ਭਾਅ ਜੀ ਕੋਈ ਮਤਲਬ ਇੱਦਾਂ ਦੀ ਜੋਬ ਮਿਲ ਜੂ ਜਿਹੜਾ ਮੈਂ ਸ਼ਾਮ ਨੂੰ ਘਰ ਆ ਜਾਵਾਂ, ਜੇ ਸ਼ਾਮ ਨੂੰ ਘਰ ਆਉਣਾ ਉਹ 'ਚ ਫਿਰ ਉੱਨੀ ਕੀ ਸੈਲਰੀ ਬਣਨੀ ਆ, ਕਿਉਂਕਿ 8 ਘੰਟੇ ਕੰਮ ਕੀਤਾ, 8 ਘੰਟੇ ਘਰ ਆ ਗਏ। ਹੁਣ ਉਹ ਜਿਹੜਾ ਤੁਸੀਂ ਕਹਿੰਦੇ ਹੋ ਜਿਹੜੇ ਬੰਦੇ ਨੇ ਇੰਨਾ ਘਰ ਵੱਡਾ ਘਰ ਲਿਆ ਹੋਇਆ ਟਰੱਕ ਉਹਨੇ ਟਰੱਕ ਚਲਾਉਂਦਾ, ਪਰ ਤੁਸੀਂ ਕਦੇ ਇਹ ਦੇਖਿਆ ਉਹ ਘਰੋਂ ਬਾਹਰ ਕਿੰਨੇ ਦਿਨ ਰਹਿੰਦਾ? ਉਹ ਜਿੰਨੇ ਦਿਨ ਘਰੋਂ ਬਾਹਰ ਰਹਿੰਦਾ ਉਹ 24 ਘੰਟੇ ਕੰਮ 'ਤੇ ਹੀ ਹੈ। ਉਹ ਸੌਂਦਾ ਵੀ ਟਰੱਕ 'ਚ ਹੈ, ਖਾਂਦਾ ਵੀ ਟਰੱਕ 'ਚ ਹੈ, ਅਤੇ ਆਪਣਾ ਕੀ ਕਹਿੰਦੇ ਹੁੰਦੇ 8x10 ਦਾ ਕੈਬਨ ਹੁੰਦਾ, ਉਹਦੇ ਵਿੱਚ ਹੀ ਟਾਈਮ ਸਪੈਂਡ ਹੁੰਦਾ। 24 ਘੰਟੇ ਉਹ ਟਾਇਰ ਚੱਲਦੇ ਰਹਿੰਦੇ, ਟੀਮ ਡਰਾਈਵਰ ਹੁੰਦੇ ਆ, ਇੱਕ ਚਲਾਉਂਦਾ ਇੱਕ ਸੌਂਦਾ ਦੂਜਾ ਚਲਾਉਂਦਾ ਦੂਜਾ ਸੌਂਦਾ, ਡਜ਼ਨਟ ਮੈਟਰ ਸਨੋਅ ਹੈ, ਡਜ਼ਨਟ ਮੈਟਰ ਸਲਿਪਰੀ ਹੈ ਕੀ ਹੈ, ਚਲੋ ਚੱਲ ਚਲੋ, ਸਿਰਫ ਇਹ ਹੁੰਦਾ ਵੀ ਅਸੀਂ ਲੋਡ ਟਾਈਮ 'ਤੇ ਲਾ ਦਈਏ। ਹੁਣ ਜਦੋਂ ਇੱਕ ਟਾਇਰ ਘੁੰਮੀ ਜਾਣਾ, ਕਿਉਂਕਿ ਡਰਾਈਵਰ ਨੇ ਜਿਹੜੀ ਸੈਲਰੀ ਹੁੰਦੀ ਹੈ ਨਾ ਉਹ ਮਾਈਲਸ 'ਤੇ ਪੇ ਹੁੰਦੀ ਆ ਜੀ, ਉਹ ਆਵਰਲੀ ਤਾਂ ਸਿਟੀ ਵਾਲਿਆਂ ਨੂੰ ਆਵਰਲੀ ਹੁੰਦੀ ਹੈ, ਜਿਹੜੇ ਹਾਈਵੇ ਡਰਾਈਵਰ ਨੇ ਉਹਨਾਂ ਨੂੰ ਮਾਈਲਸ 'ਤੇ ਪੇ ਹੁੰਦੀ ਆ। ਮਾਈਲਸ 'ਤੇ ਉਹਨੂੰ ਸੈਲਰੀ ਉਹ ਤਾਂ ਬਣੂ ਉਹ ਜਿੰਨਾ ਟਰੱਕ ਚੱਲੂ ਜੀ, ਫਿਰ ਉਹ ਟਰਾਈ ਕਰਦਾ ਵੀ ਜੇ ਮੈਨੂੰ ਨੀਂਦ ਆਉਂਦੀ ਹੈ ਤਾਂ ਮੈਂ ਨੀਂਦ ਛੱਡ ਕੇ ਚਲਾਈ ਜਾਵਾਂ, ਟਰੱਕ ਚਲਾਈ ਜਾਵਾਂ, ਵੀ ਮਤਲਬ ਮੈਨੂੰ ਪੈਸੇ ਬਣਨੇ ਚਾਹੀਦੇ ਰਹਿਣ। ਅਤੇ ਨੰਬਰ 2, ਇਹਦੇ 'ਚ ਇਹ ਲਾਇਸੈਂਸ ਲੈਣ ਤੋਂ ਪਹਿਲਾਂ ਦੇਖੋ ਦੇਖ ਲਾਇਸੈਂਸ ਲੈਣ ਤੋਂ ਪਹਿਲਾਂ ਆਪਾਂ ਨੂੰ ਟਰੈਕਿੰਗ ਦੀ ਐਕਚੁਅਲੀ ਪਤਾ ਹੋਣਾ ਚਾਹੀਦਾ ਵੀ ਟਰੈਕਿੰਗ ਹੈ ਕੀ। ਜੇ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਮੇਰੀ ਜੋਬ ਕੀ ਹੋਊ, ਅਤੇ ਮੈਨੂੰ ਐਗਜੈਕਟਲੀ ਪਤਾ ਹੀ ਨਹੀਂ ਵੀ ਜਦੋਂ ਮੈਂ ਲਾਇਸੈਂਸ ਲੈ ਲਿਆ ਤਾਂ ਮੇਰਾ ਲਾਇਸੈਂਸ ਟਰੱਕ ਚਲਾਊ ਜਾਂ ਮੈਂ ਚਲਾਊ। ਇੱਕ ਹੋਰ ਗੱਲ ਦੱਸੋ ਮੈਨੂੰ, ਇਹ ਬੜੀ ਇੰਪੋਰਟੈਂਟ ਹੈ, ਮੈਂ ਟਰੈਕਿੰਗ 'ਚ ਜਾਣਾ ਚਾਹੁੰਦਾ, ਨਵਾਂ ਆਇਆ ਠੀਕ ਹੈ, ਪਰ ਮੈਨੂੰ ਕੋਈ ਜਾਣਦਾ ਮੇਰੇ, ਜਿਵੇਂ ਮੈਂ ਐਗਜ਼ਾਮਪਲ ਦਿੱਤੀ ਸੀ ਮੇਰੇ ਤਾਏ ਦਾ ਮੁੰਡਾ ਟਰੈਕਿੰਗ 'ਚ, ਹਾਂਜੀ ਮੈਂ ਉਹਦੇ ਨਾਲ ਹਰ ਤੀਜੇ ਦਿਨੋਂ ਗੱਲਾਂ ਬਾਤਾਂ ਮਾਰਦਾ, ਉਹਨੇ ਮੈਨੂੰ ਦੱਸ ਦੇਣਾ ਜਿਹਦਾ ਕੋਈ ਨਹੀਂ ਹੈਗਾ ਉਹ ਟਰੈਕਿੰਗ 'ਚ ਜਾਣਾ ਚਾਹੁੰਦਾ ਹੈ। ਤਾਂ ਕੀ ਗੌਰਮੈਂਟ ਦਾ ਇਸ ਤਰ੍ਹਾਂ ਦਾ ਕੋਈ ਐਕਸਪੋਜਰ ਪ੍ਰੋਗਰਾਮ, ਕੋਈ ਇਸ ਤਰ੍ਹਾਂ ਦਾ ਵਾਲੰਟੀਅਰ ਪ੍ਰੋਗਰਾਮ ਜਿੱਥੇ ਕੋਈ ਬੰਦਾ ਜਾ ਕੇ ਜਾਣਕਾਰੀ ਲੈ ਸਕੇ, ਉਹ ਕਿੱਥੇ ਪੋਸੀਬਿਲਿਟੀ ਹੈ? ਨਹੀਂ ਹਜੇ ਤੱਕ ਤਾਂ ਕੋਈ ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ ਬਣਿਆ ਵੀ ਜਿਹੜਾ ਨਵੇਂ ਬੰਦੇ ਨੂੰ ਟਰੈਕਿੰਗ ਦੀ ਐਕਸਪੋਜ਼ਰ ਮਿਲ ਜਾਵੇ, ਜਿਹਦੇ ਵਿੱਚ ਬੰਦੇ ਨੂੰ ਸਿਰਫ ਉਹਦੀ ਓਰੀਟੇਸ਼ਨ ਛੋਟੀ ਜਿਹੀ ਉਹਨੂੰ ਨੌਲੇਜ ਲਈ ਉਹਨੂੰ ਦੱਸਿਆ ਜਾਵੇ ਟਰੈਕਿੰਗ ਹੈ ਕੀ। ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਵੈਸੇ ਗੌਰਮੈਂਟ ਨੇ ਬਹੁਤ ਪ੍ਰੋਗਰਾਮ ਬਣਾਇਆ, ਐਂਟਰੀ ਲੈਵਲ ਡਰਾਈਵਰ ਟ੍ਰੇਨਿੰਗ ਵੱਡੇ ਪ੍ਰੋਗਰਾਮ ਨੇ, ਉਹਦੇ ਵਿੱਚ ਜਿਵੇਂ ਗੌਰਮੈਂਟ ਦੀਆਂ ਕੁਛ ਫਰਮਾਂ ਨੇ, EI ਹੋ ਗਈ, MTO ਹੋ ਗਈ, MPI ਹੋ ਗਈ, ਉਹ ਤੁਹਾਨੂੰ ਫੰਡਿੰਗ ਕਰ ਦਿੰਦੇ ਆ ਜਦੋਂ ਤੁਸੀਂ ਲਾਇਸੈਂਸ ਲੈਣਾ, ਉਹ ਫੰਡਿੰਗ ਕਰਦੇ। ਉਹ ਕੋਰਸ ਵੀ ਵੱਡੇ ਆ, ਉਹ ਕੋਰਸ ਵੱਡੇ ਨੇ ਜਿਵੇਂ 240 ਆਵਰ ਅਤੇ 244, ਉਹਨਾਂ ਦੀ ਕੋਸਟ ਵੀ ਉਨੀ ਵੱਡੀ ਆ, ਪਰ ਉਹ ਤੁਹਾਨੂੰ ਪੇ ਨਹੀਂ ਕਰਨ ਦੀ ਲੋੜ। ਫਿਰ ਜਦੋਂ ਆਪਾਂ ਉਹ ਕੋਰਸਾਂ ਦੇ ਵਿੱਚ ਜਾਂਦੇ ਹਾਂ ਤਾਂ, ਪਰ ਇਹ ਚੀਜ਼ ਕੋਰਸ 'ਚ ਜਾਣ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣੀ ਚਾਹੀਦੀ। ਇੱਦਾਂ ਦਾ ਕੋਈ ਅਦਾਰਾ ਕੋਈ ਹੈ ਨਹੀਂ ਗਾ ਜੇ ਜਿਹੜਾ ਤੁਹਾਨੂੰ ਪਹਿਲਾਂ ਸਟਾਰਟਿੰਗ 'ਤੇ ਟਰੈਕਿੰਗ ਦਾ ਦੱਸੇ ਵੀ ਹੈ। ਸੋ ਜਾਣੀ ਤੁਸੀਂ ਆਪਣੇ ਆਪਦੇ ਸਰੋਤਾਂ ਤੋਂ, ਇੰਟਰਨੈਟ ਤੋਂ, ਦੋਸਤਾਂ ਮਿੱਤਰਾਂ ਤੋਂ, ਹਾਂ ਤੁਸੀਂ ਉੱਥੋਂ ਨੌਲੇਜ ਇਕੱਠੀ ਕਰ ਸਕਦੇ ਜਾਂ ਕੋਈ ਆਰਟੀਕਲ ਪੜ੍ਹ ਕੇ, ਕੋਈ ਮੈਗਜ਼ੀਨ ਪੜ੍ਹ ਕੇ ਤੁਸੀਂ ਇਹ ਜਾਣ। ਹਾਂ ਬੇਸਿਕਲੀ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਜਿਵੇਂ ਸਕੂਲਾਂ ਨੂੰ ਕੰਟੈਕਟ ਕਰ ਸਕਦੇ ਹੋ ਜੀ, ਉਹਨਾਂ ਨਾਲ ਛੋਟੀ ਜਿਹੀ ਤੁਸੀਂ ਆਪਦੀ ਅਪਾਇੰਟਮੈਂਟ ਫਿਕਸ ਕਰੋ, ਅਤੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਅਸੀਂ ਸਿਰਫ ਟਰੈਕਿੰਗ ਦੀ ਅਸੀਂ ਆਉਣਾ ਚਾਹੁੰਦੇ ਹਾਂ ਬਟ ਸਾਨੂੰ ਪਤਾ ਨਹੀਂ ਹੈਗਾ ਇਹ ਹੈ ਕੀ। ਅਤੇ ਉਹਦੇ ਲਈ ਸਾਨੂੰ ਥੋੜ੍ਹੀ ਜਿਹੀ ਇੱਕ ਤੁਸੀਂ ਐਕਸਪਲੇਨ ਕਰ ਦਿਓ ਵੀ ਟਰੈਕਿੰਗ ਦੀਆਂ ਜੋਬਸ ਕੀ ਹੁੰਦੀਆਂ ਨੇ, ਅਤੇ ਵੀ ਤਾਂ ਜੋ ਅਸੀਂ ਆਪਦਾ ਮਾਇੰਡ ਬਣਾ ਸਕੀਏ ਵੀ ਲਾਇਸੈਂਸ ਲੈਣ ਤੋਂ ਪਹਿਲਾਂ। ਹੁਣ ਆਪਾਂ ਇਸ਼ੂਜ਼ ਦੀ ਗੱਲ ਕਰਦੇ, ਬੜੇ ਇਸ਼ੂਜ਼, ਬੜੇ ਐਕਸੀਡੈਂਟਸ ਜਿਹੜੇ ਬੜੇ ਮਤਲਬ ਹੈਡਲਾਈਨਸ ਬਣੀਆਂ, ਹੈ ਨਾ, ਕੋਈ ਮੇਜਰ ਐਕਸੀਡੈਂਟ ਹੋ ਗਏ ਜਿਹਦੇ ਵਿੱਚ ਕਿਸੇ ਇੱਕ ਟਰੱਕਰ ਦੀ ਗਲਤੀ ਸੀ, ਉਹਦੇ ਨਾਲ ਸਾਰੀ ਟਰੱਕਿੰਗ ਇੰਡਸਟਰੀ ਜਾਂ ਇੱਕ ਟਰੱਕਿੰਗ ਭਾਈਚਾਰਾ ਇਸ ਗੱਲ ਕਰਕੇ ਬਦਨਾਮ ਹੋ ਗਿਆ ਕਿ ਇਹ ਡਰਾਈਵਰ ਦੀ ਗਲਤੀ ਸੀ ਅਤੇ ਇਹ ਇਸ ਭਾਈਚਾਰੇ ਦਾ ਸੀ, ਇਸ ਲਈ ਇਸ ਭਾਈਚਾਰੇ ਦੇ ਸਾਰੇ ਡਰਾਈਵਰ ਹੀ ਕੇਅਰਲੈਸ ਹੋਣਗੇ। ਉਹ ਐਕਸਪੀਰੀਅੰਸ 2-4 ਸ਼ੇਅਰ ਕਰਨੇ ਬਣਦੇ ਆ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ। ਯਾ ਭਾਜੀ, ਇਹ ਤੁਹਾਨੂੰ ਪਤਾ ਹੀ ਹੈ, ਹਮਬੋਲਟ ਸਸਕੈਚਵਾਨ ਦੇ ਵਿੱਚ ਇੱਕ ਬਹੁਤ ਵੱਡਾ ਇੰਸੀਡੈਂਟ ਹੋਇਆ, ਰਾਈਟ ਜੀ, ਜਿੱਥੇ 17 ਖਿਡਾਰੀ ਸੀਗੇ ਜਿਹੜੇ ਜਦੋਂ ਟਰੱਕ ਵੱਜਿਆ, ਟਰੱਕ ਐਕਚੁਅਲੀ ਜਦੋਂ ਗੌਰਮੈਂਟ ਨੇ ਇਨਵੈਸਟੀਗੇਸ਼ਨ ਕੀਤੀ ਸਾਰਾ, ਜਿਹੜਾ ਮੁੰਡਾ ਉਹ ਵੀ ਆਪਣਾ ਕਸੂਰ ਮੰਨ ਗਿਆ, ਕਹਿੰਦਾ ਵੀ ਹਾਂ ਮੇਰੇ ਤੋਂ ਗਲਤੀ ਹੋਈ ਹੈ। ਹੁਣ ਉਹ ਗਲਤੀ ਉਹਦੇ ਤੋਂ ਹੋਈ ਜ਼ਰੂਰ ਹੈ, ਰਾਈਟ, ਅਤੇ ਉਹ ਬਹੁਤ ਵੱਡੀ ਟ੍ਰੈਜਡੀ ਇੱਕ ਹੋਈ ਆ ਜਿਹਦੇ ਵਿੱਚ ਉੱਧਰੋਂ ਕੁਦਰਤੀ ਮਤਲਬ ਵੀ ਬੱਸ ਵੀ ਆਉਂਦੀ ਸੀ, ਇੱਧਰੋਂ ਟਰੱਕ ਨੂੰ ਸਟੋਪ ਸਾਈਨ ਨਹੀਂ ਦਿਖਿਆ, ਉਹ ਮਿਸ ਕਰ ਗਿਆ, ਜਾਂ ਹੁਣ ਇੱਕ ਕਿਸੇ ਨੇ ਉਹ ਮੁੰਡੇ ਵਾਲੇ ਪਾਸੇ ਨਹੀਂ ਕੋਈ ਵੀ ਸੋਚਦਾ ਹੈਗਾ ਵੀ ਉਹ ਮੁੰਡੇ ਨੂੰ ਮਤਲਬ ਵੀ ਉਹਨੂੰ ਕੀ ਪਤਾ ਮੁੰਡੇ ਨੂੰ ਕੋਈ ਪ੍ਰੋਬਲਮ ਆਈ, ਕੀ ਪਤਾ ਮੁੰਡੇ ਨੂੰ ਕੋਈ ਚੱਕਰ ਆਇਆ, ਕੀ ਪਤਾ ਮੁੰਡੇ ਨੂੰ ਕੋਈ ਹੈਲਥ ਇਸ਼ੂ ਹੋਇਆ, ਕੋਈ ਰਿਫਲੈਕਸ਼ਨ ਹੋਈ, ਕੁਛ ਵੀ ਮਤਲਬ ਆਪਾਂ ਨੂੰ ਪਤਾ ਨਹੀਂ ਹੈ ਸਟੋਪ ਸਾਈਨ, ਕਿਉਂਕਿ ਸਟੋਪ ਸਾਈਨ ਜੈਨੂਨੀ ਕੋਈ ਮਿਸ ਨਹੀਂ ਕਰਦਾ, ਰਾਈਟ, ਅਤੇ ਉਹ ਕੁਦਰਤੀ ਜਾਂ ਮੁੰਡੇ ਦਾ ਧਿਆਨ ਕਿਤੇ ਹੋਰ ਸੀਗਾ, ਮਤਲਬ ਉਹਦੇ ਬਹੁਤ ਕਾਰਨ ਨੇ ਸਟੋਪ ਸਾਈਨ ਮਿਸ ਕਿਉਂ ਹੋਇਆ, ਉਹ ਸਿਰਫ ਕਸੂਰ ਕੱਢਿਆ ਗਿਆ ਕਿਉਂਕਿ ਕੈਨੇਡਾ ਦਾ ਜਿਹੜਾ ਇੱਕ ਰੂਲ ਹੈ
ਵੀ ਸਟੋਪਸ ਐਂਡ ਯੂ ਹੈਵ ਟੂ ਸਟੋਪ। ਤੁਸੀਂ ਸਟੋਪ ਨਹੀਂ ਹੋਏ ਡਜ਼ਨਟ ਮੈਟਰ, ਕੈਨੇਡਾ ਦੇ ਵਿੱਚ ਰੂਲਸ ਨੇ ਰਾਈਟ, ਤੁਸੀਂ ਸਟੋਪਸ ਐਂਡ ਤੇ ਸਟੋਪ ਨਹੀਂ ਹੋਏ, ਤੁਸੀਂ ਇੱਥੇ ਕਿਤੇ ਆਪਾਂ ਕਾਰ ਲੈ ਕੇ ਜਾਂਦੇ ਹਾਂ ਆਪਾਂ ਨੂੰ ਪੁਲਿਸ ਵਾਲਾ ਰੋਕ ਲੈਂਦਾ ਵੀ ਤੁਸੀਂ ਸਟੋਪਸ ਐਂਡ ਤੇ ਸਟੋਪ ਨਹੀਂ ਹੋਏ ਰਾਈਟ, ਆਪਾਂ ਕਹਿ ਦਿੰਦੇ ਅਸੀਂ ਸਟੋਪ ਹੋਏ ਸੀ ਤਾਂ, ਪਰ ਆਪਾਂ ਨੂੰ ਪਤਾ ਵੀ ਕੀ ਆਪਾਂ 3 ਸੈਕਿੰਡ ਸਟੋਪ ਹੋਏ ਸੀ, ਨਹੀਂ ਹੋਏ ਸੀ, ਆਪਾਂ ਗੱਡੀ ਸਲੋ ਕਰਦੇ ਹਾਂ ਦੇਖਦੇ ਹਾਂ ਅਤੇ ਰਾਈਟ ਵੇ ਫਿਰ ਚੱਲ ਪੈਂਦੇ ਹਾਂ। ਅਤੇ ਉਹਦੇ ਵਿੱਚ ਉਹ ਆ, ਅਤੇ ਉਹ ਵੱਡੀਆਂ ਮਤਲਬ ਜਿਵੇਂ ਇਹ ਜਿਵੇਂ ਮੁੰਡੇ ਆਉਂਦੇ ਆ ਇਹ 'ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਮੁੰਡੇ ਦਾ ਕਸੂਰ, ਉਹ ਮੁੰਡੇ ਦਾ ਕਸੂਰ ਸੀਗਾ ਜਾਂ ਉਹ ਮੁੰਡੇ ਨੇ ਜਿਹੜੇ ਸਕੂਲ ਤੋਂ ਲਾਇਸੈਂਸ ਲਿਆ ਸੀਗਾ ਉਹ ਸਕੂਲ ਨੇ ਉਹਨੂੰ ਦੱਸਿਆ ਨਹੀਂ, ਉਹ ਤਾਂ ਇੱਕ ਮੌਕੇ 'ਤੇ ਹੈਪਨ ਹੋ ਗਿਆ। ਬਟ ਇਹ ਬਹੁਤ ਵੱਡੀ ਸੇਫਟੀ ਆ ਆਪਾਂ ਨੂੰ, ਕੰਪਨੀਆਂ ਨੂੰ ਵੀ ਟਾਈਮ ਟੂ ਟਾਈਮ, ਮੰਥ ਟੂ ਮੰਥ ਜਾਂ 2 ਮਹੀਨੇ ਬਾਅਦ ਸਾਰੇ ਜਿਹੜੇ ਉਹਨਾਂ ਦਾ ਗਰੁੱਪ ਆ ਜਿਹੜੇ ਉਹ ਡਰਾਈਵਰ ਕੰਮ ਕਰਦੇ ਆ ਕੰਪਨੀਆਂ ਦੇ ਵਿੱਚ ਵੀ, ਉਹਨਾਂ ਨੂੰ ਇੱਕ ਰੀਫਰੈਸ਼ਮੈਂਟ ਇੱਕ ਓਰੀਐਂਟੇਸ਼ਨ ਇੱਕ ਦੇਣਾ ਚਾਹੀਦਾ, 1-2 ਘੰਟੇ ਦੀ ਕਲਾਸ ਉਹਨਾਂ ਦੀ ਲੱਗਣੀ ਚਾਹੀਦੀ ਜਿਹਦੇ ਵਿੱਚ ਉਹਨਾਂ ਨੂੰ ਸਾਰੇ ਸਾਈਨਾਂ ਬਾਰੇ ਦੁਬਾਰੇ ਫਿਰ ਦੱਸਿਆ ਜਾਵੇ ਵੀ ਤੁਸੀਂ ਫੋਲੋ ਨਾ ਕਰੋ। ਜਿਉਂ ਜਿਉਂ ਆਪਣਾ ਐਕਸਪੀਰੀਅੰਸ ਹੁੰਦਾ ਜਾਂਦਾ ਆਪਾਂ ਕੇਅਰਲੈਸ ਬਣ ਜਾਂਦੇ ਹਾਂ। ਸਾਡੇ ਪ੍ਰੋਵਿੰਸ ਦੇ ਵਿੱਚੋਂ ਕੁਝ ਲੋਕ ਕੁਝ ਹਫ਼ਤਿਆਂ ਲਈ ਕਿਸੇ ਹੋਰ ਪ੍ਰੋਵਿੰਸ ਦੇ ਵਿੱਚ ਗਏ, ਬਿਲਕੁਲ ਉੱਥੇ ਜਾ ਕੇ ਉਹਨਾਂ ਨੇ ਕਲਾਸ 1 ਲਾਇਸੈਂਸ ਲੈ ਲਿਆ, ਇੱਥੋਂ ਨਹੀਂ ਲਿਆ ਜਾਂ ਇੱਥੇ ਔਖਾ ਸੀ ਜਾਂ ਉਹਨਾਂ ਦਾ ਕਲੀਅਰ ਨਹੀਂ ਹੋਇਆ, ਉੱਥੋਂ ਲਾਇਸੈਂਸ ਲੈ ਕੇ ਕਲਾਸ 1 ਆ ਕੇ ਇੱਥੇ ਉਹਨਾਂ ਨੇ ਸ਼ੁਰੂ ਕਰ ਲਿਆ ਕੰਮ। ਹਾਂਜੀ, ਕੁਛ ਐਕਸੀਡੈਂਟਸ ਹੋਏ ਜਾਂ MPI ਨੂੰ ਜਾਂ ਸਰਕਾਰ ਨੂੰ ਸ਼ੱਕ ਹੋਇਆ ਵੀ ਇਹਦੇ 'ਚ ਕੋਈ ਗੜਬੜ ਹੈ, ਬਿਲਕੁਲ ਬਿਲਕੁਲ ਐਕਸੀਡੈਂਟ ਹੋਣ ਕਰਕੇ ਹੀ ਉਹ ਸ਼ੱਕ ਹੋਏ ਨੇ ਜੀ। ਹਾਂਜੀ, ਉਹ ਹੁਣ ਕੀ ਕੰਡੀਸ਼ਨ ਹੈ, ਸਰਕਾਰ ਉਹਨੂੰ ਕਿਵੇਂ ਟੈਕਲ ਕਰ ਰਹੀ ਹੈ ਕਿ ਹੁਣ ਵੀ ਉਵੇਂ ਲੋਕ ਲਾਇਸੈਂਸ ਲੈ ਕੇ ਆ ਰਹੇ ਨੇ ਜਾਂ ਉਹ ਬੰਦ ਹੋ ਗਏ ਨੇ ਜਾਂ ਕਿਸੇ ਦੇ ਰਿਜੈਕਟ ਹੋਏ ਨੇ ਕੈਂਸਲ ਹੋਏ ਨੇ, ਉਹ ਜਾਣਕਾਰੀ ਸਾਡੇ ਦਰਸ਼ਕਾਂ ਲਈ ਜ਼ਰੂਰ ਦਿਓ ਤੁਸੀਂ। ਹਾਂਜੀ, ਜਿਵੇਂ ਪਹਿਲਾਂ ਸੀਗਾ ਗੌਰਮੈਂਟ ਦਾ ਵੈਸੇ ਤਾਂ ਹੈ ਨਹੀਂ ਗਾ, ਤੁਸੀਂ ਕਿਸੇ ਵੀ ਪ੍ਰੋਵਿੰਸ ਦੇ ਵਿੱਚੋਂ ਲਾਇਸੈਂਸ ਲੈਂਦੇ ਹੋ ਤੁਸੀਂ ਕਿਸੇ ਵੀ ਪ੍ਰੋਵਿੰਸ 'ਚ ਜਾ ਕੇ ਚੇਂਜ ਕਰਾ ਸਕਦੇ ਹੋ ਜੀ। ਬਟ ਜਿਹੜੇ ਹੁਣ ਜਿਵੇਂ ਆਹ ਕੁਛ ਐਕਸੀਡੈਂਟ ਹੋ ਗਏ ਆ ਅਤੇ ਸਾਰਿਆਂ ਦੇ ਆਪਣੇ ਆਪਣੇ ਰੂਲ ਰੈਗੂਲੇਸ਼ਨ ਬਣ ਗਏ ਆ ਵੀ ਉਹ ਦੇਖਦੇ ਆ ਵੀ ਬੰਦੇ ਨੇ ਜਦੋਂ ਇਹ ਬੰਦੇ ਨੇ ਲਾਇਸੈਂਸ ਲਿਆ ਇਹਦਾ ਫਸਟ ਐਡਰੈਸ ਕੀ ਸੀ, ਜਦੋਂ ਬੰਦੇ ਨੇ ਲਾਇਸੈਂਸ ਕਲਾਸ 5 ਦੇ ਨੌਲੇਜ ਟੈਸਟ ਕਲੀਅਰ ਕੀਤੇ ਜਾਂ ਉਹ ਇੱਥੇ ਸੀ ਕਾਂ ਸ਼ੁਰੂ ਤੋਂ ਹੀ ਅੰਟੈਰੀਓ ਦੇ ਵਿੱਚ ਸੀਗਾ ਮਤਲਬ ਲਾਇਸੈਂਸ ਲੈਣ ਲਈ ਜਾਂ ਕਿਸੇ ਹੋਰ ਪ੍ਰੋਵਿੰਸ ਦੇ ਵਿੱਚ ਰਹਿ ਰਿਹਾ ਸੀ, ਜੇ ਤਾਂ ਤੁਸੀਂ ਜਿਵੇਂ ਇੱਥੇ ਦੀ ਪ੍ਰੋਵਿੰਸ 'ਚੋਂ ਜਾ ਕੇ ਉੱਥੇ ਲਾਇਸੈਂਸ ਲੈਂਦੇ ਹੋ ਅੰਟੈਰੀਓ ਦੇ ਵਿੱਚ ਲਾਇਸੈਂਸ ਲੈਂਦੇ ਹੋ ਮੁੜ ਕੇ ਆ ਕੇ ਹੁਣ ਇੱਥੇ ਜਦੋਂ ਪਤਾ ਲੱਗਦਾ MPI ਸਿਸਟਮ ਦੇ ਵਿੱਚ ਦੇਖਦੇ ਕਿਉਂਕਿ ਕੰਪਿਊਟਰ ਹੈ ਉਹਦੇ 'ਚ ਸਾਰੀਆਂ ਚੀਜ਼ਾਂ ਸਟੋਰ ਹੁੰਦੀਆਂ ਨੇ, ਜਦੋਂ ਇੱਕ ਬੰਦਾ ਇੱਥੇ ਸੀ ਉਹਨੇ 1-2 ਵਾਰ ਨੌਲੇਜ ਟੈਸਟਾਂ ਦੀ ਟਰਾਈ ਕੀਤੀ ਉਹ ਨਹੀਂ ਪਾਸ ਕਰ ਸਕਿਆ ਜੀ, ਉਹਨੂੰ ਕਿਸੇ ਸੱਜਣ ਮਿੱਤਰ ਨੇ ਸਲਾਹ ਦਿੱਤੀ ਵੀ ਯਾਰ ਇੱਥੇ ਔਖਾ ਹੈ ਤੂੰ ਅੰਟੈਰੀਓ ਤੋਂ ਲਿਆ ਲਾਇਸੈਂਸ, ਅੰਟੈਰੀਓ ਤੋਂ ਸੌਖਾ ਮਿਲ ਜਾਊ। ਹਾਂਜੀ, ਅੰਟੈਰੀਓ ਤੋਂ ਲਾਇਸੈਂਸ ਲਿਆ, ਉਹ ਅੰਟੈਰੀਓ ਗਿਆ ਅਤੇ ਉੱਥੇ ਕਿਉਂਕਿ ਮੇਰਾ ਖਿਆਲ ਜਿਹੜਾ ਕਲਾਸ 1 ਦਾ ਨੌਲੇਜ ਟੈਸਟ ਹੈ ਉਹ ਪੰਜਾਬੀ ਦੇ ਵਿੱਚ ਵੀ ਆ, ਓਕੇ, ਮਤਲਬ ਜਿੱਥੋਂ ਤੱਕ ਮੇਰਾ ਖਿਆਲ ਹੈ ਜਿੱਥੋਂ ਤੱਕ ਲੋਕਾਂ ਨੂੰ ਮਤਲਬ ਵੀ ਇਹ ਚੀਜ਼ ਦੇ ਕਹਿੰਦੇ ਵੀ ਸਾਨੂੰ ਸੌਖਾ ਹੈ। ਅਤੇ ਸਭ ਤੋਂ ਪ੍ਰੋਬਲਮ ਵੱਡੀ ਇਹੀ ਆ ਵੀ ਆਪਾਂ ਇੰਗਲਿਸ਼ ਤੋਂ ਡਰ ਜਾਂਦੇ ਹਾਂ, ਸਿੰਪਲ ਜਿਹੀ ਗੱਲ ਆ, ਆਪਾਂ ਉਹ ਚੀਜ਼ ਨੂੰ ਸਮਝਦੇ ਨਹੀਂ ਹੈਗੇ ਅਤੇ ਆਪਾਂ ਡਰ ਕੇ ਇੱਕ ਡਿਸੀਜ਼ਨ ਲੈ ਲੈਂਦੇ ਹਾਂ ਵੀ ਡਜ਼ਨਟ ਮੈਟਰ ਮੇਰਾ ਜਿੰਨਾ ਮਰਜ਼ੀ ਖਰਚਾ ਹੋ ਜਾਵੇ ਮੈਂ ਇੱਥੋਂ ਜਾ ਕੇ ਆਪਦਾ ਇੱਕ ਵਾਰ ਲਾਇਸੈਂਸ ਲਵਾਂ ਜਿਵੇਂ ਮਰਜ਼ੀ ਲੈ। ਉਹ ਜਾਂਦੇ ਆ ਉੱਥੇ ਨੌਲੇਜ ਟੈਸਟ ਕਰਕੇ ਅਤੇ ਏਅਰਬ੍ਰੇਕ ਦੀ ਕਲਾਸ ਲਾ ਕੇ ਉੱਥੇ ਅਪਾਇੰਟਮੈਂਟ ਵੀ ਬਹੁਤ ਜਲਦੀ ਮਿਲ ਜਾਂਦੀ ਆ, ਰੋਡ ਟੈਸਟ ਦੀਆਂ ਜ਼ਿਆਦਾ ਵੇਟਿੰਗ ਨਹੀਂ ਹੁੰਦੀ ਸੀ ਅਤੇ ਉੱਥੇ ਉਹਨਾਂ ਨੇ ਲਾਇਸੈਂਸ ਲੈ ਲਿਆ। ਹੁਣ ਉਹ ਬੰਦਾ ਉਹਨੇ ਲਾਇਸੈਂਸ ਲੈ ਲਿਆ ਅਤੇ ਉਹ ਬੰਦੇ ਨੂੰ ਪਤਾ ਵੀ ਉਹਦੀ ਫੈਮਿਲੀ ਤਾਂ ਮੈਨੀਟੋਬਾ 'ਚ ਰਹਿ ਰਹੀ ਆ, ਹੁਣ ਉਹ ਅੰਟੈਰੀਓ ਦੇ ਵਿੱਚ ਤਾਂ ਉਹਨੇ ਰਹਿਣਾ ਨਹੀਂ, ਉਹ ਲਾਇਸੈਂਸ ਲੈਣ ਗਿਆ ਸੀ ਅਤੇ ਲਾਇਸੈਂਸ ਲੈ ਲਿਆ ਅਤੇ ਵਾਪਸ ਆ ਗਿਆ ਅਤੇ ਵਾਪਸ ਆ ਗਏ। ਜਦੋਂ ਇੱਥੇ ਦੀ ਕਿਸੇ ਕੰਪਨੀ ਦੇ ਵਿੱਚ ਅਲਾਓ ਕਰਦਾ ਅਪਲਾਈ ਕਰਦਾ ਅਤੇ ਕੰਪਨੀ ਕਈ ਕੰਪਨੀਆਂ ਨੇ ਜਿਹੜੀਆਂ ਕਈ ਕੰਪਨੀਆਂ ਅਲਾਓ ਨਹੀਂ ਕਰਦੀਆਂ ਬੰਦੇ ਨੂੰ ਵੀ ਤੇਰੇ ਕੋਲ ਅੰਟੈਰੀਓ ਦਾ ਲਾਇਸੈਂਸ ਆ ਅਤੇ ਤੂੰ ਰਹੇ ਤੂੰ ਵੀ ਨਹੀਂ ਪੈ ਕੇ ਅਤੇ ਇੱਥੇ ਕੰਮ ਕਰੇ ਅਸੀਂ ਤੈਨੂੰ ਅਲਾਓ ਨਹੀਂ ਕਰਦੇ ਜਿਵੇਂ ਵੱਡੀਆਂ ਕੰਪਨੀਆਂ, ਵੈਸੇ ਉਹਨਾਂ ਨੂੰ ਸ਼ੱਕੀ ਲੱਗਣ ਲੱਗ ਪੈਂਦਾ, ਸ਼ੱਕੀ ਲੱਗਣ ਲੱਗ ਪੈਂਦਾ। ਹਾਲਾਂਕਿ ਦੂਸਰੇ ਲੋਟ ਦੇਖੀਏ ਤਾਂ ਅੰਟੈਰੀਓ ਗਵਰਨਮੈਂਟ ਨੇ ਇੱਕ ਲਾਇਸੈਂਸ ਦਿੱਤਾ ਲੀਗਲ ਨਾਲ, ਤਾਂ ਉਸ ਬੰਦੇ ਦਾ ਹੱਕ ਹੈ, ਉਹ ਲਾਇਸੈਂਸ ਉਹਦੇ ਕੋਲ ਹੈਗਾ, ਉਹ ਬੰਦੇ ਦਾ ਹੱਕ ਕਿਉਂ, ਸ਼ੱਕ ਕਿਉਂ, ਕਿਉਂਕਿ ਲਾਇਸੈਂਸ ਅਤੇ ਐਡਰੈਸ ਅਤੇ ਤੁਹਾਡੇ ਦੂਜੀਆਂ ਆਈਡੀਜ਼ ਅਤੇ ਐਡਰੈਸ ਮੈਨੀਟੋਬਾ ਦਾ ਐਡਰੈਸ, ਦੋ ਐਡਰੈਸ ਕਿਉਂ ਨਹੀਂ ਕਿਸੇ ਬੰਦੇ ਕੋਲ, ਇਹਦਾ ਮਤਲਬ ਵੀ ਉੱਥੇ ਜਾਣ ਦਾ ਕੋਈ ਖਾਸ ਕਾਰਨ ਹੋਊਗਾ ਇਹ ਲੱਗਣ ਲੱਗ ਪਿਆ। ਉਹ ਸੇਮ ਚੀਜ਼ ਆ, ਹੁਣ ਜੇ ਦੋ ਐਡਰੈਸ ਅਲੱਗ ਅਲੱਗ ਐਡਰੈਸ ਨੇ ਕਿਸੇ, ਹੁਣ ਮੇਰੇ ਕੋਲ ਮੇਰੀ ਆਈਡੀ ਆ, ਮੈਂ ਕਹੂੰ ਭਾਅ ਜੀ ਤੁਹਾਡੇ ਦੇਖੋ ਮੇਰੇ ਆਹ ਲਾਇਸੈਂਸ ਅਤੇ ਮੇਰਾ ਅੰਟੈਰੀਓ ਦਾ ਲਾਇਸੈਂਸ ਆ, ਹੈਲਥ ਕਾਰਡ ਅਤੇ ਮੇਰਾ ਵਿਨੀਪੈਗ ਦਾ ਲਾਇਸੈਂਸ ਹੈ, ਅਤੇ ਤੁਸੀਂ ਕਹੋਗੇ ਭਾਅ ਜੀ ਤੁਸੀਂ ਤੁਸੀਂ ਕੁਐਸਚਨ ਮਾਰਕ ਬਣੂ ਤੁਹਾਡੇ ਮਾਇੰਡ 'ਚ ਵੀ ਯਾਰ ਭਾਈ ਤੁਸੀਂ ਲਾਇਸੈਂਸ ਦੇ ਉੱਥੇ ਦਾ ਐਡਰੈਸ ਕਿਉਂ ਰੱਖਿਆ, ਹੈਲਥ ਕਾਰਡ ਦੇ ਇੱਥੇ ਦਾ ਕਿਉਂ ਰੱਖਿਆ, ਤੁਸੀਂ ਉਹ ਚੇਂਜ ਕਿਉਂ ਨਹੀਂ ਕਰਾਉਂਦੇ। ਅਤੇ ਹੁਣ ਜਦੋਂ ਉਹ ਬੰਦੇ ਨੇ ਚੇਂਜ ਕਰਾ ਲਿਆ, MPI ਦਾ ਹੈਗਾ ਵੀ ਉਹ ਰਾਈਟ ਵੇ ਚੇਂਜ ਕਰ ਦਿੰਦੀ ਆ, ਉਹਨਾਂ ਨੇ ਚੇਂਜ ਕਰ ਦੇਣਾ। ਉਹ ਤੋਂ ਬਾਅਦ 'ਚ ਜਦੋਂ ਕੀ ਹੋਇਆ ਸੀ, ਕੁਛ ਕੁ ਬੰਦਿਆਂ ਦੇ ਲਾਇਸੈਂਸ ਸੀਗੇ ਜਿਹੜੇ
ਲਾਇਸੈਂਸ ਸੀਗੇ ਅੰਟੇਰੀਓ ਦੇ, ਕੰਮ ਕਰਦੇ ਸੀ ਮੈਨੀਟੋਬਾ ਦੀਆਂ ਕੰਪਨੀਆਂ 'ਚ, ਅਤੇ ਉਹ ਜਦੋਂ ਐਕਸੀਡੈਂਟ ਹੋਏ ਅੰਟੇਰੀਓ ਦੇ ਵਿੱਚ, ਕੁਛ ਐਕਸੀਡੈਂਟ ਹੋਏ ਅਤੇ ਫਿਰ ਜਦੋਂ ਅੰਟੇਰੀਓ ਦੇ ਉਹਨੇ ਜਦੋਂ ਲਾਇਸੈਂਸ ਦੇਖੇ, ਉਹਨਾਂ ਦੇ ਲਾਇਸੈਂਸ ਮੈਨੀਟੋਬਾ ਦੇ, ਕੰਪਨੀਆਂ ਅੰਟੇਰੀਓ ਦੀਆਂ ਜਾਂ ਕੰਪਨੀਆਂ ਮੈਨੀਟੋਬਾ ਦੀਆਂ, ਲਾਇਸੈਂਸ ਅੰਟੇਰੀਓ ਦੇ, ਉਹ ਕਹਿੰਦੇ ਵੀ ਜਦੋਂ ਕੰਪਨੀ ਤੁਹਾਡੀ ਮੈਨੀਟੋਬਾ ਦੀ ਆ, ਰਹਿੰਦੇ ਵੀ ਉੱਥੇ ਹੋ, ਰਹਿੰਦੇ ਵੀ ਉੱਥੇ ਹੋ ਅਤੇ ਲਾਇਸੈਂਸ ਤੁਸੀਂ ਅੰਟੇਰੀਓ ਦਾ ਯੂਜ਼ ਕਰ ਰਹੇ ਹੋ, ਵੀ ਹੋ ਰਿਹਾ, ਹਾਂਜੀ, ਗਵਰਨਮੈਂਟ ਦੇ ਨੇ ਉਹ ਕਿਸੇ ਚੀਜ਼ ਨੂੰ ਈਜ਼ੀ ਕਰ ਦਿੰਦੇ ਨੇ, ਬੰਦਾ ਉੱਥੇ ਭੱਜ ਕੇ ਉੱਥੋਂ ਲਾਇਸੈਂਸ ਲੈ ਆ। ਕੀ ਬੰਦ ਹੋ ਗਏ ਨੇ ਅੰਟੇਰੀਓ ਦੇ ਵਿੱਚ? ਤਾਂ ਆਲਮੋਸਟ ਬੰਦ ਹੋ ਗਿਆ। ਜੇ ਕੋਈ ਬੰਦਾ ਅੰਟੇਰੀਓ ਦੇ ਵਿੱਚੋਂ ਲਾਇਸੈਂਸ ਲੈ ਕੇ ਇੱਥੇ ਆਉਂਦਾ, ਉਹਦੇ ਕਈ ਵਾਰੀ ਤਾਂ ਮੈਨੀਟੋਬਾ ਪਬਲਿਕ ਇੰਸ਼ੋਰੈਂਸ ਹੈ ਜਿਹੜੀ, ਉਹਦੇ ਨੌਲੇਜ ਟੈਸਟ ਵੀ ਨਹੀਂ ਮੰਨਦੀ ਹੈਗੀ। ਉਹ ਕਹਿੰਦੇ ਵੀ ਨੌਲੇਜ ਟੈਸਟ ਜਾਂ ਕਈ ਬੰਦੇ ਕਹਿੰਦੇ ਵੀ ਸਾਡੀ ਏਅਰ ਬ੍ਰੇਕ ਕੀਤੀ ਹੋਈ ਹੈ, ਏਅਰ ਬ੍ਰੇਕ ਦੀ ਕਲਾਸ ਲਾਈ ਹੋਈ ਹੈ ਅਤੇ ਸਾਡੇ ਕੋਲ ਏਅਰ ਬ੍ਰੇਕ ਦਾ ਸਰਟੀਫਿਕੇਟ ਆ। ਹੁਣ ਜਿਹੜਾ ਮੈਨੀਟੋਬਾ ਦਾ ਰੂਲ ਹੈ ਟੋਟਲੀ ਡਿਫਰੈਂਟ ਹੈ। ਜਿਹੜੇ ਅੰਟੇਰੀਓ ਦੇ ਵਿੱਚ ਏਅਰ ਬ੍ਰੇਕ ਦੀ ਕਲਾਸ ਲੱਗਦੀ ਹੈ, ਉਹ ਕਲਾਸ ਰੂਮ ਦੇ ਵਿੱਚ ਪੜ੍ਹਾ ਕੇ ਸਰਟੀਫਿਕੇਟ ਦੇ ਦਿੰਦੇ ਆ ਵੀ ਆਹ ਤੁਹਾਡੀ ਏਅਰ ਬ੍ਰੇਕ ਕੰਪਲੀਟ ਹੋ ਗਈ, ਆਹ ਚੱਕੋ ਤੁਹਾਡਾ ਸਰਟੀਫਿਕੇਟ ਆ। ਜਿਹੜੀ ਮੈਨੀਟੋਬਾ ਦੀ ਏਅਰ ਬ੍ਰੇਕ ਆ, ਮੈਨੀਟੋਬਾ ਦੇ ਵਿੱਚ ਬੰਦੇ ਨੂੰ ਕੈਬ ਦੇ ਵਿੱਚ ਬੈਠ ਕੇ ਮੈਨੀਟੋਬਾ ਪਬਲਿਕ ਇੰਸ਼ੋਰੈਂਸ ਦੇ ਐਗਜ਼ਾਮਿਨਰ ਨੂੰ ਏਅਰ ਬ੍ਰੇਕ ਐਕਚੁਅਲ ਕਰਕੇ ਦਿਖਾਉਣੀ ਹੁੰਦੀ ਹੈ, ਓਪਰੇਟ ਕਰਕੇ ਦਿਖਾਉਣੀ ਹੈ, ਅਤੇ ਜੇ ਉਹ ਏਅਰ ਬ੍ਰੇਕ ਦੇ ਵਿੱਚ ਫੇਲ ਹੋ ਜਾਂਦਾ, ਉਹ ਉਹਨੂੰ ਰੋਡ 'ਤੇ ਨਹੀਂ ਲੈ ਕੇ ਜਾਂਦੇ, ਅਤੇ ਹੀ ਹੈਜ਼ ਟੂ ਵੀ, ਮਤਲਬ ਵੀ ਉਹ ਕਰਨੀ ਪੈਂਦੀ ਹੈ। ਅਤੇ ਏਅਰ ਬ੍ਰੇਕ ਡਨ ਕਰੂ, ਪਹਿਲਾਂ ਪ੍ਰੀ ਟ੍ਰਿਪ ਇੰਸਪੈਕਸ਼ਨ ਡਨ ਕਰੂ, ਅਤੇ ਮੈਨੀਟੋਬਾ ਸਟ੍ਰਿਕਟ ਆ ਇਹ ਚੀਜ਼ਾਂ ਨੂੰ, ਸ਼ੁਰੂ ਤੋਂ ਹੀ ਮੈਨੀਟੋਬਾ ਸਟ੍ਰਿਕਟ ਆ। ਐਮ ਪੀ ਆਈ ਬਹੁਤ ਸਟ੍ਰਿਕਟ ਹੈ, ਇਹ ਕੋਈ ਇਹ ਨਹੀਂ ਕਹਿ ਸਕਦੇ ਹੈਗੇ ਵੀ ਇੱਥੇ ਵੀ ਫੇਲ ਵੱਧ ਹੁੰਦੇ ਆ, ਨਹੀਂ, ਜੇ ਬੰਦਾ ਜਿਹੜਾ ਬੰਦਾ ਤਿਆਰੀ ਗੁੱਡ ਕਰਕੇ ਜਾਂਦਾ ਉਹ ਪਾਸ ਵੀ ਪਹਿਲੀ ਵਾਰ ਹੁੰਦਾ। ਕੁਝ ਉਦਾਹਰਨਾਂ ਹੋਈਆਂ ਕਿ ਐਕਸੀਡੈਂਟ ਹੋਏ ਅਤੇ ਉਸ ਰੀਜ਼ਨ ਕਰਕੇ ਸੇਫਟੀ ਕਰਕੇ ਐਮ ਪੀ ਆਈ ਨੇ ਮਨਾ ਕਰਤਾ ਕਿ ਜਿਹੜਾ ਬੰਦਾ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਇੱਥੋਂ ਲਾਇਸੈਂਸ ਲੈਣ ਲਈ ਕੁਝ ਹਫ਼ਤੇ ਜਾ ਕੇ ਲਾਇਸੈਂਸ ਲਿਆਇਆ, ਉਸ ਤਰ੍ਹਾਂ ਦੇ ਐਕਸੀਡੈਂਟ ਹੋਏ ਅਤੇ ਉਹਨਾਂ ਨੇ ਇਹ ਮੰਨਣੇ ਹਟ ਗਏ ਮੰਨਣੋ, ਜਾਂ ਉਹਨਾਂ ਨੂੰ ਕਹਿਤਾ ਵੀ ਤੁਹਾਨੂੰ ਅਸੀਂ ਰੀਟੈਸਟ ਕਰਾਂਗੇ, ਨੌਲੇਜ ਟੈਸਟ ਵੀ ਦੁਬਾਰਾ ਕਰਾਂਗੇ। ਬਿਲਕੁਲ। ਹੁਣ ਦੂਸਰੇ ਪਾਸੇ ਜੇ ਕਿਸੇ ਕੋਲ ਮੈਨੀਟੋਬਾ ਦਾ ਲਾਇਸੈਂਸ ਹੈ, ਉਹ ਇੰਟੀਰੀਅਰ 'ਚ ਜਾਣਾ ਚਾਹੁੰਦਾ, ਹਾਂਜੀ, ਉਹ ਮੰਨਦੇ ਨੇ? ਨਹੀਂ ਜੀ, ਦੋ ਸਾਲ ਤੋਂ ਪਹਿਲਾਂ ਉਹ ਵੀ ਨਹੀਂ ਚੇਂਜ ਕਰਦੇ, ਉਹ ਕਹਿੰਦੇ 2 ਸਾਲ ਪੁਰਾਣਾ ਲਾਇਸੈਂਸ ਹੋਊ ਫਿਰ ਚੇਂਜ ਹੋਊ, ਨਹੀਂ ਇੱਥੇ ਆ ਕੇ ਤੁਸੀਂ ਦੁਬਾਰਾ ਆਵਰਸ ਦੇ ਵਿੱਚ ਪ੍ਰੈਕਟਿਸ ਕਰੋ। ਅੱਛਾ, ਜੇ ਮੈਨੀਟੋਬਾ ਤੁਸੀਂ 2 ਸਾਲ ਟਰੱਕ ਚਲਾਇਆ, 2 ਸਾਲ ਪੁਰਾਣਾ ਲਾਇਸੈਂਸ ਹੈ, ਇੰਟੀਰੀਅਰ ਜਾਓ, ਫਿਰ ਉਹ ਬਦਲ ਜੂਗਾ? ਫਿਰ ਬਦਲ ਦਿੰਦੇ ਆ। ਪਰ ਜੇ ਹਫ਼ਤਾ ਪੁਰਾਣਾ, ਉਹ ਫਿਰ ਡਾਊਟ ਹੋ ਗਿਆ, ਤੁਸੀਂ ਹਫ਼ਤੇ ਬਾਅਦ ਹੀ ਕਿਉਂ ਮੂਵ ਹੋਏ ਹੋ, ਤੁਹਾਡੇ ਕੋਲ ਪਾਸ ਆਇਆ ਨਹੀਂ ਗਾ, ਟੈਂਪਰੇਰੀ ਲਾਇਸੈਂਸ ਲੈ ਕੇ ਤੁਸੀਂ ਚੇਂਜ ਕਰ ਰਹੇ ਹੋ, ਇਹਦਾ ਮਤਲਬ ਜਸਟ ਲਾਇਸੈਂਸ ਲੈਣ ਗਏ ਸੀ, ਲਾਇਸੈਂਸ ਬਣਿਆ 2 ਦਿਨਾਂ ਦੇ ਵਿੱਚ, ਅੰਟੇਰੀਓ ਪਹੁੰਚੇ, ਅੰਟੇਰੀਓ ਜਾ ਕੇ ਤੁਸੀਂ ਕਹਿੰਦੇ ਮੈਂ ਚੇਂਜ ਕਰਨਾ, ਅਤੇ ਉਹ ਡਾਊਟ ਹੋ ਜਾਣਾ, ਉਹ ਕਹਿੰਦੇ ਵੀ 2 ਸਾਲ ਤੁਹਾਡਾ ਲਾਇਸੈਂਸ, ਜਿੰਨਾ ਟਾਈਮ ਕਲਾਸ 1 ਦਾ ਲਾਇਸੈਂਸ, ਜਿਹੜਾ ਵੀ ਤੁਸੀਂ ਕਲਾਸ ਦਾ ਲਾਇਸੈਂਸ ਚੇਂਜ ਕਰਾਉਣਾ, ਅਤੇ ਉਹ 2 ਸਾਲ ਪੁਰਾਣਾ ਹੋਊ ਫਿਰ ਚੇਂਜ ਕਰਦੇ ਆ, ਅੰਟੇਰੀਓ ਦਾ ਰੂਲ ਆਲਰੇਡੀ ਹੈਗਾ ਵਾ। ਦੇਖੋ ਬੱਬੂ ਜੀ, ਇਹ ਗੱਲ ਉੱਥੇ ਆ ਕੇ ਫਿਰ ਜੁੜ ਜਾਂਦੀ ਹੈ ਕਾਲ 'ਤੇ, ਕਾਲ 'ਤੇ ਜੇ ਕਿਸੇ ਬੰਦੇ ਦੇ ਵਿੱਚ ਸੰਜਮ ਹੈ, ਪੇਸ਼ੈਂਸ ਹੈ, ਹੈ ਨਾ, ਉਹ ਬੰਦਾ ਕਹਿੰਦਾ ਵੀ ਯਾਰ ਕੋਈ ਗੱਲ ਨਹੀਂ, ਫੇਲ ਹੋ ਗਿਆ, ਹਾਂਜੀ ਹਾਂਜੀ, ਠਹਿਰ ਕੇ ਸਹੀ, ਬਿਲਕੁਲ, ਬਾਲ ਬੱਚੇ ਨੇ, ਉਹਨਾਂ ਲੋਕਾਂ ਦੇ ਬਾਲ ਬੱਚੇ ਨੇ ਜਿਨ੍ਹਾਂ ਨੇ ਸੜਕ 'ਤੇ ਤੁਹਾਡੇ ਨਾਲ ਅੱਗੇ ਪਿੱਛੇ ਚੱਲਣਾ, ਰਿਸਕ ਹੈ, ਬਿਲਕੁਲ, ਕੀ ਲਾਇਸੈਂਸ ਲੈਣਾ ਇਹ ਅਚੀਵਮੈਂਟ ਨਹੀਂ, ਤੁਹਾਡੇ ਕੁਛ ਫਰਜ਼ ਵੀ ਨੇ, ਰਿਸਕ ਹੈ, ਰਿਵਾਰਡ ਹੈ, ਡਿਊਟੀਜ਼ ਨੇ, ਹੱਕ ਨੇ, ਹੈ ਨਾ, ਹਾਂਜੀ, ਇਹ ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜੇ ਅਸੀਂ ਆਪਣੀ ਕਮਿਊਨਿਟੀ ਦੀ ਗੱਲ ਕਰੀਏ, ਅਸੀਂ ਜਿਹੜੇ ਮੁਲਕ ਤੋਂ ਆਏ ਹਾਂ, ਸਿਰਫ ਅਸੀਂ ਨਹੀਂ, ਜਿਹੜੇ ਵੀ ਡਿਵੈਲਪਿੰਗ ਕੰਟਰੀਜ਼ ਤੋਂ ਆਏ ਨੇ, ਜਿਹੜੇ ਏਸ਼ੀਅਨ ਕੰਟਰੀਜ਼ ਤੋਂ ਆਏ ਨੇ ਜਾਂ ਡਿਵੈਲਪਿੰਗ ਕੰਟਰੀਜ਼ ਤੋਂ ਆਏ ਨੇ ਜਿੱਥੇ ਰੂਲਸ ਐਂਡ ਰੈਗੂਲੇਸ਼ਨ ਇੰਨੇ ਸਖਤ ਨਹੀਂ ਹੈਗੇ, ਆਪਾਂ ਹੈਲਥ ਐਂਡ ਸੇਫਟੀ ਨੂੰ ਓਨਾ ਵਜ਼ਨ ਨਹੀਂ ਦਿੰਦੇ, ਆਪਾਂ ਵਜ਼ਨ ਨਹੀਂ ਦਿੰਦੇ, ਨਹੀਂ ਦਿੰਦੇ, ਤਾਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਇੱਕ ਨੁਕਤਾ ਕੀ ਦੇਣਾ ਚਾਹੋਗੇ, ਕਿੰਨੀ ਕੁ ਇੰਪੋਰਟੈਂਟ ਹੈ, ਕਿੰਨਾ ਕੁ ਉਹ ਰਿਸਪੋਂਸੀਬਲ ਹੋਣੇ ਚਾਹੀਦੇ ਆ ਐਜ਼ ਅ ਟਰੱਕਰ, ਐਜ਼ ਅ ਡਰਾਈਵਰ? ਬਿਲਕੁਲ ਜੀ, ਮੈਂ ਸਾਰੇ ਜਿਹੜੇ ਆਪਣੇ ਚੈਨਲ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਇੱਕ ਤਾਂ ਦੇਖੋ, ਦੇਖ ਨਾ ਲਿਖੋ, ਆਪਦੇ ਆਪ ਨੂੰ ਓਬਜ਼ਰਵ ਕਰੋ ਤੁਸੀਂ ਕੀ ਕਰ ਸਕਦੇ ਹੋ। ਸਿਰਫ ਲਾਇਸੈਂਸ ਲੈਣਾ ਹੀ ਅਚੀਵਮੈਂਟ ਨਹੀਂ ਹੈਗੀ, ਅਸਲ 'ਚ ਲਾਇਸੈਂਸ ਲੈਣ ਤੋਂ ਬਾਅਦ 'ਚ ਤਾਂ ਚੀਜ਼ਾਂ ਸਟਾਰਟ ਹੁੰਦੀਆਂ ਨੇ, ਜਦੋਂ ਤੁਸੀਂ, ਤੁਹਾਨੂੰ ਕਿਸੇ ਕੰਪਨੀ ਨੇ, ਹੁਣ ਦੇਖੋ ਇਹਦੇ ਵਿੱਚ ਕਾਫੀ ਜ਼ਿਆਦਾ, ਹੁਣ ਤੁਹਾਨੂੰ ਮੈਂ ਥੋੜ੍ਹਾ ਜਿਹਾ ਡਿਟੇਲ ਦੱਸਦਾ, ਤੁਸੀਂ ਲਾਇਸੈਂਸ ਲਿਆ, ਤੁਸੀਂ ਕੰਪਨੀ ਕੋਲ ਚਲੇ ਗਏ, ਕਈ ਕੰਪਨੀਆਂ ਰੋਡ ਟੈਸਟ ਲੈਂਦੀਆਂ ਨੇ, ਵੈਸੇ ਰੂਲ ਹੈ ਗਵਰਨਮੈਂਟ ਦਾ, ਜਿਹੜੀ ਵੀ ਕੰਪਨੀ ਤੁਸੀਂ ਲਾਇਸੈਂਸ ਲੈ ਕੇ ਜਾਂਦੇ ਹੋ ਬਾਅਦ 'ਚ ਜੋਬ ਕਰਨ, ਉਹ ਕੰਪਨੀ ਤੁਹਾਨੂੰ ਕਿਸੇ ਵੀ ਪ੍ਰੋਫੈਸ਼ਨਲ ਇੰਸਟ੍ਰਕਟਰ ਕੋਲ ਭੇਜਦੇ ਆ ਜਾਂ ਸਕੂਲ ਦੇ ਵਿੱਚ ਭੇਜਦੇ ਆ ਵੀ ਇਹਦਾ ਰੋਡ ਟੈਸਟ ਲਓ। ਓਕੇ, ਇੱਕ ਤਾਂ ਤੁਸੀਂ ਰੋਡ ਟੈਸਟ ਐਮ ਪੀ ਆਈ ਨੂੰ ਦਿੱਤਾ ਲਾਇਸੈਂਸ ਲੈਣ ਲਈ,
ਇੱਕ ਤੁਸੀਂ ਫਿਰ ਕੰਪਨੀ ਨੂੰ ਵੀ ਦੇਣਾ ਲਾਇਸੈਂਸ ਜੋਬ ਲੈਣ ਦੀ। ਇਹਨੂੰ ਇਹਨੂੰ ਮੈਂ ਇਉਂ ਕੰਪੇਅਰ ਕਰੂੰਗਾ ਵੀ ਇੱਕ ਤਾਂ ਤੁਸੀਂ ਯੂਨੀਵਰਸਿਟੀ ਜਾ ਕੇ ਡਿਗਰੀ ਕਰ ਲਈ ਕਮਰਸ ਦੀ, ਹਾਂਜੀ, ਉਦੋਂ ਬਾਅਦ ਤੁਸੀਂ ਬੈਂਕ ਦੇ ਵਿੱਚ ਨੌਕਰੀ ਲੈਣੀ ਹੈ, ਬੈਂਕ ਤੁਹਾਡੀ ਫਿਰ ਇੰਟਰਵਿਊ ਲੈਂਦਾ। ਡੈਫੀਨੇਟਲੀ ਜੀ, ਡੈਫੀਨੇਟਲੀ, ਕਿਉਂਕਿ ਕਲਾਸ 1 ਲਾਇਸੈਂਸ ਹੈ ਜਿਹੜਾ, ਇਹ ਪ੍ਰੋਫੈਸ਼ਨਲ ਡਰਾਈਵਰ ਲਾਇਸੈਂਸ, ਇਹ ਕੋਈ ਛੋਟੀ ਚੀਜ਼ ਨਹੀਂ ਹੈ ਕਿ ਜਦੋਂ ਆਪਾਂ ਬਾਈ ਚਾਂਸ ਭੁਲੇਖੇ ਨਾਲ ਇੱਕ ਵੀ ਟਰਨ ਰੋਂਗ ਕਰਤੀ, ਸਪੋਜ਼ ਟੂ ਆਪਾਂ, ਕਿਉਂਕਿ ਇਹਦੀ ਲੈਂਥ ਹੈਗੀ 70-75 ਫੁੱਟ ਲੈਂਥ ਹੈ, ਟ੍ਰੇਲਰ ਟਰੱਕ ਟ੍ਰੇਲਰ ਦੀ ਦੋਨਾਂ ਦੀ, ਰਾਈਟ, ਅਤੇ ਉੱਤੋਂ ਕੋਸਟ ਲੈ ਲਓ, ਜਿਹੜਾ ਟਰੱਕ ਆ ਘੱਟੋ ਘੱਟ 2 ਲੱਖ ਦਾ ਟਰੱਕ ਹੈ, ਟ੍ਰੇਲਰ ਆ $1,00,000 ਦਾ ਟ੍ਰੇਲਰ ਹੋਊਗਾ, ਰਾਈਟ, ਉਹਦੇ ਵਿੱਚ ਜਿਹੜਾ ਲੋਡ ਹੈ ਉਹ ਤਾਂ ਪਤਾ ਹੀ ਨਹੀਂ ਕਿੰਨੇ ਦਾ, ਉਹ ਪਤਾ ਹੀ ਨਹੀਂ ਕਿੰਨੇ ਦਾ, ਅਤੇ ਜਿਹੜੀਆਂ 2 ਅਮੁੱਲੀਆਂ ਚੀਜ਼ਾਂ ਦੇ ਵਿੱਚ ਜਿਹੜਾ ਡਰਾਈਵਰ ਚਲਾ ਰਿਹਾ ਉਹਦੀ ਕੋਈ ਵੈਲਿਊ ਨਹੀਂ ਹੈਗੀ, ਰਾਈਟ। ਅਤੇ ਹੁਣ ਜਦੋਂ ਬੰਦਾ ਸਿਰਫ ਜੋਬ ਲੈ ਕੇ ਜੇ ਕਹਿੰਦਾ ਵੀ ਮੈਂ ਅੱਜ ਟਰੱਕ ਚਲਾਉਣ ਲੱਗ ਗਿਆ, ਮੈਨੂੰ ਪੈਸੇ ਬਣ ਲੱਗ ਗਏ, ਫਟਾਫਟ ਪੈਸੇ ਬਣ ਲੱਗ ਗਏ, ਕਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਕਾਰ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਮੋਸਟ ਆਫ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹ ਕੀ ਕਰਦੀਆਂ ਨੇ, ਜਦੋਂ ਨਵਾਂ ਡਰਾਈਵਰ, ਕੋਈ ਵੀ ਬੰਦਾ ਨਵਾਂ ਡਰਾਈਵਰ ਜੋਬ ਕਰਦਾ, ਜੋਬ ਲੱਭਦਾ, ਜੋਬ ਲੱਭ ਕੇ ਉਹਦੇ ਉਹਨਾਂ ਕੋਲ ਕੰਮ ਸਟਾਰਟ ਕਰਦਾ, ਅਤੇ ਉਹ ਕੀ ਕਰਦੀਆਂ ਨੇ ਵੀ ਐਜ਼ ਏ ਟੀਮ ਡਰਾਈਵਰ ਤੂੰ ਕੰਮ ਕਰ ਪਹਿਲਾਂ, ਦੋ ਜਣੇ ਐਜ਼ ਏ ਟੀਮ ਡਰਾਈਵਰ ਪਾਰਟ ਆਫ, ਉਹਦੇ ਨਾਲ ਕੀ ਹੁੰਦਾ ਵੀ ਇੱਕ ਐਕਸਪੀਰੀਅੰਸ ਡਰਾਈਵਰ ਹੁੰਦਾ, ਅਤੇ ਜਿਹੜਾ ਐਕਸਪੀਰੀਅੰਸ ਹੁੰਦਾ ਉਹ ਇਨ ਕੈਬ ਫਿਰ ਬੰਦੇ ਨੂੰ ਟ੍ਰੇਨਿੰਗ ਦਿੰਦਾ ਰੋਡ 'ਤੇ ਵੀ ਤੂੰ ਕਿੱਦਾਂ ਹੈਂਡਲ ਕਰਨਾ, ਵੀ ਰੋਡ 'ਤੇ ਜਾ ਕੇ ਜੇ ਚੇਨਾਂ ਪਾਉਣੀਆਂ ਪੈ ਗਈਆਂ ਜਾਂ ਸਕੇਲ ਕਿੱਦਾਂ ਕ੍ਰੋਸ ਕਰਨੀ, ਲੋਗ ਬੁੱਕਸ ਵਗੈਰਾ, ਰਾਈਟ। ਅਤੇ ਹੋਰ ਜਿਹੜੀ ਪ੍ਰੋਫੈਸ਼ਨਲ ਬਹੁਤ ਟ੍ਰੇਨਿੰਗਾਂ ਨੇ ਜਿਹੜੀਆਂ ਸਕੂਲ ਦੇ ਵਿੱਚ ਨਹੀਂ ਹੁੰਦੀਆਂ, ਜਦੋਂ ਬੰਦਾ ਲਾਇਸੈਂਸ ਲੈ ਲੈਂਦਾ ਉਹ ਤੋਂ ਬਾਅਦ 'ਚ ਵੀ ਟ੍ਰੇਨਿੰਗ ਦੁਬਾਰਾ ਸਟਾਰਟ ਹੁੰਦੀ ਹੈ ਉਹਦੀ ਇੱਕ, ਅਤੇ ਉਹਦੇ ਵਿੱਚ ਫਿਰ ਹੁਣ ਜਦੋਂ ਬੰਦਾ ਸਪੋਜ਼ ਟੂ 2 ਬੰਦੇ ਚਲਾ ਰਿਹਾ, ਰਾਈਟ, ਇੱਕ ਤਾਂ ਨਵੇਂ ਬੰਦੇ ਦਾ ਇੰਪ੍ਰੈਸ਼ਨ ਹੁੰਦਾ ਹੈ ਵੀ ਮੈਨੂੰ ਬਹੁਤ ਮੁਸ਼ਕਲ ਨਾਲ ਜੋਬ ਮਿਲੀ ਹੈ, ਅਤੇ ਮੈਂ ਆਪਦੀ ਪਰਫੋਰਮੈਂਸ ਇੱਦਾਂ ਦੀ ਕਰਾਂ ਅਤੇ ਮੈਨੂੰ ਕਿਤੇ ਓਨਰ ਮੇਰੀ ਜੋਬ ਤੋਂ ਮੈਨੂੰ ਕੱਢ ਨਾ ਦੇਵੇ ਵੀ ਯਾਰ ਤੂੰ ਤਾਂ ਡਰਾਈਵਿੰਗ ਤੇਰੀ ਵਧੀਆ ਨਹੀਂ ਹੈਗੀ ਅਤੇ ਵੀ ਤੇਰਾ ਆਹ ਲਾਸਟ ਲੋਡ ਸੀ ਅਤੇ ਅਸੀਂ ਤੈਨੂੰ ਰੱਖਣਾ ਨਹੀਂ ਹੈਗਾ, ਹੈ ਨਾ। ਉਹ ਚੀਜ਼ ਨੂੰ ਪਰਫੋਰਮੈਂਸ ਦਿਖਾਉਣ ਦੇ ਲਈ ਮੈਨੂੰ ਪਤਾ ਨਹੀਂ ਹੈਗੀ ਉਹ ਚੀਜ਼ਾਂ ਵੀ ਮੈਂ ਕਿੱਦਾਂ ਪਰਫੋਰਮੈਂਸ ਦਿਖਾਉਣੀ, ਕਿਉਂਕਿ ਮੇਰੇ ਕੋਲ ਲਾਇਸੈਂਸ ਤਾਂ ਅਜੇ ਹਫ਼ਤਾ ਪੁਰਾਣਾ ਜਾਂ 2 ਮਹੀਨੇ ਪੁਰਾਣਾ, ਪਰ ਪਰਫੋਰਮੈਂਸ ਮੇਰੀ ਤਾਂ ਵਧੀਆ ਆਊ ਜੇ ਮੈਂ ਸਿੱਖਿਆ ਹੋਊ ਕਿਤੇ ਪੇਸ਼ੈਂਸ ਨਾਲ, ਹੋਰ ਵਧੀਆ ਜੇ ਮੇਰਾ ਐਕਸਪੀਰੀਅੰਸ ਹੋਊ। ਅਤੇ ਉਹ ਇਹ ਚੀਜ਼ ਨੂੰ ਭੁੱਲ ਕੇ ਥੋੜ੍ਹਾ ਸ਼ੋਅ ਕਰਨ ਦੀ ਟਰਾਈ ਕਰਦੇ ਆ ਵੀ ਅਸੀਂ ਵਾਕਈ ਮਤਲਬ ਵੀ ਐਕਸਪੀਰੀਅੰਸਡ ਆ, ਵੀ ਸਾਡੇ ਕੋਲ ਲਾਇਸੈਂਸ ਹੈ ਕਲਾਸ 1 ਦਾ, ਅਸੀਂ ਸਾਰਾ ਕੁਛ ਦੇਖਿਆ ਹੈ। ਨਹੀਂ, ਉਹ ਬਹੁਤ ਵੱਡਾ ਭੁਲੇਖਾ ਲੋਕਾਂ ਦਾ, ਸਪੋਜ਼ ਟੂ ਬੰਦੇ ਨੂੰ ਨੀਂਦ ਆਉਣ ਲੱਗ ਜਾਂਦੀ ਅਤੇ ਉਹ ਕੇਅਰਲੈਸ ਵੀ ਹੋਊ, ਬਹੁਤ ਚੀਜ਼ਾਂ ਨੇ ਕੇਅਰਲੈਸ ਆਪਾਂ ਜਿਹੜੀ ਟਰੈਕਿੰਗ 'ਚ ਸੇਫਟੀ ਦੀਆਂ ਚੀਜ਼ਾਂ ਨੇ, ਮੇਰੇ ਹਿਸਾਬ ਨਾਲ ਆਹ ਗੱਲ ਆਪਾਂ ਫਿਰ ਕਦੇ ਨੈਕਸਟ ਟਾਕ ਸ਼ੋਅ 'ਚ ਕਰਾਂਗੇ, ਪਰ ਮੈਂ ਹਜੇ ਤੱਕ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਕਾਲ ਕਰ ਰਹੇ ਆ, ਕਾਲੀ ਅਚੀਵਮੈਂਟ, ਇਕੱਲਾ ਲਾਇਸੈਂਸ ਅਚੀਵ ਕਰਨਾ ਕੋਈ ਅਚੀਵਮੈਂਟ ਨਹੀਂ ਹੈਗੀ ਅਤੇ ਕਾਲੀ ਦਾ ਕੋਈ ਫਾਇਦਾ ਨਹੀਂ ਹੈਗਾ, ਅਤੇ ਇਹ ਜ਼ਿੰਦਗੀ ਦਾ ਰਿਸਕ ਹੈ। ਤੁਹਾਨੂੰ ਬੰਦੇ ਨੂੰ ਪਤਾ ਵੀ ਮੈਂ ਜੋਬ ਕਰ ਰਿਹਾ, ਮੇਰੇ 'ਤੇ ਮੇਰੀ ਫੈਮਿਲੀ ਡਿਪੈਂਡ ਹੈ, ਇਫ ਸਮਥਿੰਗ ਹੈਪਨ, ਟਰੈਕਿੰਗ ਦੇ ਵਿੱਚ ਦੂਜਾ ਚਾਂਸ ਮਿਲਣਾ ਬਹੁਤ ਔਖਾ ਹੈ, ਰਾਈਟ। ਜਦੋਂ 100 ਦੀ ਸਪੀਡ 'ਤੇ ਟਰੱਕ ਜਾਂਦਾ ਕਿਤੇ ਜਾ ਵੱਜੇ, ਉਹ ਕਿਸੇ ਵੀ ਪਿਸਟਲ 'ਚੋਂ ਗੋਲੀ ਨਾਲੋਂ ਵੀ ਭੈੜਾ ਹੁੰਦਾ, ਅਤੇ ਕਈ ਵਾਰੀ ਹੈਡ ਟੂ ਹੈਡ ਟੱਕਰ ਹੋਈਆਂ ਨੇ, ਆਪਾਂ ਦੇਖਿਆ ਕਿੰਨੇ ਬਲਾਸਟ ਹੋਇਆ, ਕਿੰਨੇ ਟਰੱਕਾਂ ਨੂੰ ਅੱਗ ਲੱਗੀ ਆ। ਦੇਖੋ, ਜਿਹਦੀ ਗਲਤੀ ਹੈ ਉਹਦਾ ਪਰਿਵਾਰ ਅਤੇ ਜ਼ਿੰਦਗੀ ਤਾਂ ਗਈ, ਪਰ ਜਿਹੜਾ ਦੂਜਾ ਇਨਵੋਲਵਡ ਹੈ ਪਾਰਟੀ, ਆਪਾਂ ਕਈ ਵਾਰੀ ਆਪਾਂ ਆਪਣੀ ਗਲਤੀ ਕਰਕੇ ਆਲੇ ਦੁਆਲੇ ਦੇ ਲੋਕਾਂ ਨੂੰ ਜਾਂ ਹੋਰ ਚੀਜ਼ਾਂ ਨੂੰ ਨੁਕਸਾਨ ਕਰਦੇ ਹਾਂ, ਗੌਰਮੈਂਟ ਦੀਆਂ ਪ੍ਰੋਪਰਟੀਆਂ ਡੈਮੇਜ ਕਰਦੇ ਹਾਂ, ਖੰਭੇ ਤੋੜਦੇ ਹਾਂ, ਬਹੁਤ ਚੀਜ਼ਾਂ, ਬਹੁਤ ਟੋਪਿਕ ਨੇ ਮਤਲਬ ਵੀ ਇੱਦਾਂ ਦੇ, ਮਤਲਬ ਸਿਰਫ ਲਾਇਸੈਂਸ ਅਚੀਵਮੈਂਟ ਨਹੀਂ ਹੈਗੀ, ਕਹਿਣ ਦਾ ਐਂਡ 'ਤੇ ਇਹੀ ਨਿਕਲਦਾ ਵੀ ਬੀ ਏ ਟਰੱਕਰ ਜੀ, ਪ੍ਰੋਫੈਸ਼ਨਲੀ ਪ੍ਰੋਫੈਸ਼ਨਲ ਨਾ। ਜੇ ਤੁਸੀਂ ਤੁਹਾਡੀ ਗੱਲ ਵਿੱਚ ਹੈ, ਮੈਨੂੰ ਇਹ ਦੱਸੋ ਕਿ ਜਿਹੜੀ ਲੌਗ ਬੁੱਕ ਹੈ ਨਾ, ਬੜੇ ਸੱਜਣਾਂ ਨੂੰ ਇਸ ਗੱਲ ਦਾ ਨਹੀਂ ਪਤਾ ਹੋਣਾ ਕਿ ਈ ਲੌਗ ਬੁੱਕ ਆ ਗਈਆਂ ਨੇ, ਪਹਿਲਾਂ ਮੈਨੂਅਲ ਹੁੰਦੀਆਂ ਸੀਗੀਆਂ, ਮੈਨੂਅਲ ਦੇ ਵਿੱਚ ਇਹ ਚੈੱਕ ਨਹੀਂ ਸੀ ਕੀਤਾ ਜਾ ਸਕਦਾ ਵੀ ਇਹ ਬੰਦਾ 8 ਘੰਟੇ ਸੁੱਤਾ ਵੀ ਹੈ ਕਿ ਨਹੀਂ, ਹੈ ਨਾ, ਵੀ ਸਲੀਪ ਐਪਨੀਆ ਹੋ ਗਿਆ, ਕੁਛ ਹੋ ਗਿਆ, ਨੀਂਦਰੇ 'ਚ ਟਰੱਕ ਚਲਾ ਲਿਆ, ਐਕਸੀਡੈਂਟ ਹੋ ਗਿਆ, ਪਹਿਲਾਂ ਕਿਵੇਂ ਸੀ ਲੌਗ ਬੁੱਕਸ, ਹੁਣ ਕਿਵੇਂ ਹੈ, ਤਾਂ ਉਹ ਕਿੰਨੀਆਂ ਕੁ ਫੁੱਲ ਪਰੂਫ ਸਿਸਟਮ ਬਣ ਗਿਆ ਕਿ ਉਹਨਾਂ ਦੇ ਵਿੱਚ ਕੋਈ ਆਨਾਕਾਨੀ ਨਹੀਂ ਕੀਤੀ ਜਾ ਸਕਦੀ, ਤੁਹਾਨੂੰ ਸੌਣਾ ਹੀ ਸੌਣਾ ਪੈਣਾ, ਰੁਕਣਾ ਹੀ ਰੁਕਣਾ ਪੈਣਾ, ਰੈਸਟ ਕਰਨਾ ਹੀ ਕਰਨਾ ਪੈਣਾ, ਉਹ ਜ਼ਰੂਰ ਦੱਸਿਓ। ਡੈਫੀਨੇਟਲੀ ਭਾਅ ਜੀ, ਜਦੋਂ ਪਹਿਲਾਂ ਪੇਪਰ ਲੌਗ ਹੁੰਦੇ ਸੀ, ਸਭ ਤੋਂ ਪਹਿਲਾਂ ਪੇਪਰ ਲੌਗ ਚੱਲਦੀ ਹੁੰਦੀ ਸੀ, ਕੋਈ ਵੀ ਪੇਪਰ ਹੁੰਦੇ ਸੀ ਬਾਈਂਡਰ ਹੁੰਦਾ ਸੀਗਾ, ਅਤੇ ਡੈਫੀਨੇਟਲੀ ਜੇ ਬੰਦੇ ਨੂੰ ਨਹੀਂ ਨੀਂਦ ਆ ਰਹੀ ਤਾਂ ਉਹ ਸੌਂਗਾ ਨਹੀਂ, ਉਹ ਲੌਗ ਬੁੱਕ ਨਾਲ ਹੇਰ ਫੇਰ ਕਰਕੇ ਚਲਾਈ ਜਾਂਦਾ ਸੀ। ਜਦੋਂ ਚਲਾਈ ਜਾਂਦਾ ਸੀ, ਜਦੋਂ ਕਈ ਵਾਰੀ ਬੰਦਾ ਧੱਕੇ ਨਾਲ ਹੀ ਚੇਂਜ ਕਰਕੇ ਹੋਰ ਚਲਾਈ ਜਾਂਦਾ, ਘਰ ਨੂੰ ਆਉਣ ਦੀ ਕਾਹਲ ਹੁੰਦੀ ਵੀ ਮੈਂ ਘਰੇ ਛੇਤੀ ਪਹੁੰਚਾਂ, ਰਾਈਟ,
ਜਾਂ ਮੈਂ ਲੋਡ ਛੇਤੀ ਲਾ ਕੇ ਦੂਜਾ ਲੋਡ ਚੱਕ ਕੇ ਫਟਾਫਟ ਆਵਾਂ, ਅਤੇ ਉਹਦੇ ਵਿੱਚ ਕੀ ਹੁੰਦਾ ਸੀਗਾ ਬੰਦਾ ਨੀਂਦਰਾ ਰਹਿ ਜਾਂਦਾ ਸੀ, ਅਤੇ ਸਮ ਆਫ ਟਾਈਮ ਕੀ ਹੁੰਦਾ ਸੀਗਾ, ਅਤੇ ਜਦੋਂ ਸਕੇਲ ਪੁੱਲ ਅਪ ਕਰ ਲੈਂਦੀ ਸੀ, ਸਕੇਲ ਪੁੱਲ ਕਰ ਲੈਂਦੀ ਜਦੋਂ ਬੰਦੇ ਨੇ ਸਕੇਲ ਦੇ ਉੱਤੇ ਟਰੱਕ 'ਚੋਂ ਵੇ ਸਟੇਸ਼ਨ ਹੁੰਦੇ ਆ ਜਿੱਥੇ ਆਪਣੇ ਪੇਪਰ ਲੋਗ ਲੋਡ ਦੇ ਪੇਪਰ ਜਾਂ ਟਰੱਕ 'ਚ ਕਿੰਨਾ ਵਜ਼ਨ ਆ ਚੈੱਕ ਹੁੰਦਾ, ਉਹ ਆਪਾਂ ਉਹ ਸਕੇਲ ਦੇ ਉੱਤੋਂ ਕੱਢਣਾ ਹੁੰਦਾ, ਉਹ ਜੇ ਡਾਊਟ ਹੋ ਜਾਵੇ ਉਹ ਫਿਰ ਕਹਿੰਦੇ ਆ ਲਿਆਓ ਜੀ ਪੇਪਰ ਲੈ ਕੇ ਆਓ ਅਤੇ ਤੁਹਾਡੀ ਲੋਗ ਬੁੱਕਸ ਲੈ ਕੇ ਆਓ, ਅਤੇ ਉਹ ਕੀ ਕਰਦੇ ਸੀਗੇ, ਉਹ ਬਹੁਤ ਬੰਦਿਆਂ ਨਾਲ ਹੋਈ ਹੈ, ਅਤੇ ਜਦੋਂ ਉਹਨਾਂ ਨੇ ਸਕੇਲ 'ਤੇ ਚੈੱਕ ਕਰਨਾ ਵੀ ਚੈੱਕ ਕਰ ਲਿਆ ਸਕੇਲ ਦੇ ਉੱਪਰ ਵੀ ਸਾਨੂੰ ਆਹ ਬੰਦੇ ਦਾ ਡਾਊਟ ਹੈ, ਇਹ ਸੁੱਤਾ ਨਹੀਂ ਹੈਗਾ, ਇਹਨੇ ਆਪਦੀ ਸਲੀਪ ਨਹੀਂ ਜਾਏ, ਟਰੈਕਿੰਗ ਦਾ ਰੂਲ ਹੈ ਕੈਨੇਡਾ ਦੇ ਵਿੱਚ 16 ਆਵਰ ਦੀ ਵਿੰਡੋ ਹੈ, ਅਤੇ 13 ਘੰਟੇ ਦੀ ਡਰਾਈਵਿੰਗ ਤੋਂ ਬਾਅਦ 'ਚ ਤੁਹਾਨੂੰ 8 ਜਾਂ 10 ਘੰਟੇ ਸੌਣਾ ਪੈਂਦਾ। US ਦੇ ਵਿੱਚ ਆਪਣੇ 11 ਘੰਟੇ ਦੀ ਡਰਾਈਵਿੰਗ ਹੈ, ਉਹ ਤੋਂ ਬਾਅਦ 'ਚ ਤੁਹਾਨੂੰ 8 ਜਾਂ 10 ਘੰਟੇ ਸੌਂ ਕੇ ਦੁਬਾਰਾ ਫਿਰ ਤੁਸੀਂ ਰੀਸੈਟ ਹੋ ਜਾਂਦੇ ਹੋ, 10 ਜਾਂ 11 ਘੰਟੇ ਤੁਸੀਂ ਫਿਰ ਚਲਾ ਸਕਦੇ ਹੋ। ਇੱਦਾਂ ਹੀ ਵੀਕ ਦੇ ਵਿੱਚ 70 ਘੰਟੇ ਅਲਾਓ ਹੈ, ਤੁਸੀਂ 70 ਘੰਟੇ ਕੰਮ ਕਰੋ ਅਤੇ 70 ਘੰਟੇ ਤੋਂ ਬਾਅਦ 'ਚ ਆਪਦਾ ਘਰ ਜਾ ਕੇ 36 ਆਵਰ ਤੁਹਾਡੀ ਰੀਸੈਟ ਹੋਣੀ ਚਾਹੀਦੀ ਹੈ। ਗੌਰਮੈਂਟ ਨੇ ਰੂਲ ਬਣਾਇਆ ਕਿਹਦੇ ਵਾਸਤੇ, ਆਪਣੀ ਸੇਫਟੀ ਵਾਸਤੇ। ਹੁਣ ਜੇ ਅਸੀਂ ਪੇਪਰ ਲੋਗ ਨਾਲ ਉੱਥੇ ਵੀ ਹੇਰ ਫੇਰ ਕਰੀ ਜਾਂਦੇ ਹਾਂ ਤਾਂ ਅਸੀਂ ਆਪਦੀ ਸੇਫਟੀ ਨਾਲ ਹੀ ਹੇਰ ਫੇਰ ਕਰੀ ਜਾਂਦੇ ਹਾਂ। ਉਹ ਚੀਜ਼ਾਂ ਤੋਂ ਗੌਰਮੈਂਟ ਨੇ ਜਦੋਂ ਹੈਪਨ ਹੋਏ, ਜਦੋਂ ਇੰਨੇ ਐਕਸੀਡੈਂਟ ਹੋਏ, ਗੌਰਮੈਂਟ ਨੇ ਦੇਖਿਆ ਵੀ ਕੋਈ ਇੱਦਾਂ ਦਾ ਕੱਢਿਆ ਜਾਵੇ ਜਿਹ 'ਚ ਬੰਦਾ ਹੇਰ ਫੇਰ ਨਾ ਕਰ ਸਕੇ ਜੀ, ਅਤੇ ਉਹਨਾਂ ਨੇ ਫਿਰ ਇਲੈਕਟ੍ਰੀਕਲ ਲੋਕਸ ਚਲਾਈਆਂ। ਰਾਈਟ ਨਾਓ ਕੈਨੇਡਾ ਦੇ ਵਿੱਚ ਕੰਪਲਸਰੀ ਨਹੀਂ ਹੈਗੀਆਂ ਇਹ, ਅਤੇ ਅਮੈਰੀਕਾ ਨੂੰ ਜਿਹੜੇ ਟਰੱਕ ਚੱਲਦੇ, ਜਿਹੜੀਆਂ ਕੰਪਨੀਆਂ ਅਮੈਰੀਕਾ ਨੂੰ ਕੰਮ ਕਰਦੀਆਂ, ਉਹਨਾਂ ਨੂੰ ਇਲੈਕਟ੍ਰੀਕਲ ਲੋਕ ਕੰਪਲਸਰੀ ਕਰਤੀ ਹੈ, ਜਿਹਦੇ ਕੋਲ ਇਲੈਕਟ੍ਰੀਕਲ ਲੋਕ ਨਹੀਂ ਹੈਗੀ ਤਾਂ ਉਹਨੂੰ ਟਿਕਟ। ਆਪਾਂ ਗੱਲ ਇਹ ਕਰੀਏ ਵੀ ਟਰੱਕਾਂ ਦੇ ਗੇਅਰ ਨੇ, ਹੈ ਨਾ, ਹਾਂਜੀ, ਜਿਵੇਂ ਮੈਂ ਸੁਣਿਆ ਚਲਾਇਆ ਤਾਂ ਨਹੀਂ, ਟਰੱਕਾਂ ਦੇ ਗੇਅਰ ਨੇ, ਮੈਨੂਅਲ ਵੀ ਟਰੱਕ ਹੈਗੇ ਨੇ, ਆਟੋਮੈਟਿਕ ਵੀ ਟਰੱਕ ਨੇ, ਮੈਨੀਟੋਬਾ ਦੇ ਵਿੱਚ ਕਿੰਨੇ ਕੁ ਪਰਸੈਂਟ ਆਟੋਮੈਟਿਕ ਨੇ, ਕਿੰਨੇ ਕੁ ਮੈਨੂਅਲ ਨੇ, ਮੈਨੂਅਲ ਲਈ ਵੱਖਰੀ ਟ੍ਰੇਨਿੰਗ ਚਾਹੀਦੀ ਹੈ, ਏਅਰ ਬ੍ਰੇਕ ਚਾਹੀਦੀ ਹੈ, ਆਟੋਮੈਟਿਕ ਲਈ ਵੱਖਰੀ ਚਾਹੀਦੀ ਹੈ, ਉਹਦੇ ਬਾਰੇ ਜਾਣਕਾਰੀ ਦਿਓ ਤੁਸੀਂ। ਮੈਨੀਟੋਬਾ ਦੇ ਵਿੱਚ 90% ਆਟੋਮੈਟਿਕ ਟਰੱਕ ਹੈਗੇ ਆ ਜੀ, ਅਤੇ ਜਿਹੜੀਆਂ ਛੋਟੇ ਲੈਵਲ ਦੀਆਂ ਕੰਪਨੀਆਂ ਨੇ ਜਿਨ੍ਹਾਂ ਕੋਲ 5-5 ਜਾਂ 6-6 ਜਾਂ 10-10 ਟਰੱਕ ਆ, ਉਹਨਾਂ ਵਾਲੇ ਕੋਲ ਕੁਛ ਮੈਨੂਅਲ ਟਰੱਕਸ ਹੈਗੇ ਆ, ਪਰ ਜਿਵੇਂ ਅੱਜ ਕੱਲ੍ਹ ਦੀ ਟ੍ਰੇਨਿੰਗ ਹੈ ਸਕੂਲਾਂ ਦੀ, ਕੋਈ ਮੈਨੂਅਲ ਟਰੱਕ ਦੇ ਵਿੱਚ ਇੰਟਰਸਟ ਲੈ ਹੀ ਨਹੀਂ ਰਿਹਾ। ਓਕੇ, ਹਾਂ, ਅਤੇ ਇਹਨੇ ਗੌਰਮੈਂਟ ਨੇ ਇਹ ਰੂਲ ਕਰਨਾ ਅਤੇ ਉਹਨਾਂ ਨੇ ਮੈਨੂਅਲ ਟਰੱਕ ਦੀ ਟ੍ਰੇਨਿੰਗ ਕੰਪਲਸਰੀ ਕਰ ਦੇਣੀ ਹੈ, ਕਿਉਂਕਿ ਜਿਹੜਾ ਬੰਦਾ ਸਿੱਧਾ ਆਟੋਮੈਟਿਕ ਟਰੱਕ ਹੀ ਚਲਾਉਣ ਲੱਗਦਾ ਉਹਨੂੰ ਐਕਚੁਅਲੀ ਕੰਟਰੋਲਸ ਦਾ ਪਤਾ ਹੀ ਨਹੀਂ ਲੱਗਦਾ। ਮੈਨੂਅਲ ਟਰੱਕ ਦੀ ਟ੍ਰੇਨਿੰਗ ਕੰਪਲਸਰੀ ਚਾਹੀਦੀ ਹੈ ਅਤੇ ਹਰੇਕ ਬੰਦੇ ਨੂੰ ਲਾਇਸੈਂਸ ਵੇਲੇ ਮੈਨੂਅਲ ਟਰੱਕ ਦੀ ਟ੍ਰੇਨਿੰਗ ਵੀ ਚਾਹੀਦੀ। ਟਰੈਕਿੰਗ ਦੇ ਵਿੱਚ ਲਾਇਸੈਂਸਿੰਗ ਨਾਲ ਸੰਬੰਧਿਤ ਕੀ ਕੋਈ ਨਵੇਂ ਬਦਲਾਓ ਆ ਰਹੇ ਨੇ ਮੈਨੀਟੋਬਾ ਦੇ ਵਿੱਚ? ਹਾਂਜੀ, ਮੈਨੀਟੋਬਾ ਦੇ ਵਿੱਚ ਬਦਲਾਅ ਆਉਣੇ ਆ, ਨਵੇਂ ਲਾਇਸੈਂਸ ਜਿਨ੍ਹਾਂ ਨੇ ਨਵੇਂ ਲਾਇਸੈਂਸ ਲੈਣੇ ਆ, ਅਤੇ ਹਜੇ ਕੋਈ ਇਹਨਾਂ ਨੇ ਸਿਰਫ ਮੈਂਡੇਟਰੀ ਐਂਟਰੀ ਲੈਵਲ ਟ੍ਰੇਨਿੰਗ ਕਰਨੀ ਆ, ਉਹਦੇ ਵਿੱਚ ਮਿਨੀਮਮ ਆਵਰਸ ਕਰਨੇ ਆ ਵੀ ਤੁਹਾਨੂੰ ਇੰਨੀ ਆਵਰ ਟ੍ਰੇਨਿੰਗ ਕਰਨੀ ਪੈਣੀ ਆ। ਜਿਵੇਂ ਫੋਰ ਐਗਜ਼ਾਮਪਲ ਉਹਨਾਂ ਨੇ ਕਹਿਤਾ ਵੀ ਤੁਸੀਂ 100 ਘੰਟੇ ਡਰਾਈਵਿੰਗ ਲੈਸਨ ਲੈਣੇ ਹੀ ਲੈਣੇ ਆ, ਜਿਹੜੇ ਹੁਣ ਤੁਸੀਂ 30 ਘੰਟਿਆਂ 'ਚ ਵੀ ਕਰਕੇ ਅਤੇ ਲੈ ਲੈਂਦੇ ਹੋ। ਹੁਣ ਤਾਂ ਭਾਅ ਜੀ ਕੋਈ ਹੈ ਹੀ ਨਹੀਂ ਬਾਈ ਜੀ, ਹੁਣ ਤਾਂ ਮਤਲਬ ਵੀ ਕੋਈ ਲਿਮਿਟ ਹੈ ਹੀ ਨਹੀਂ, ਤੁਸੀਂ ਨੌਲੇਜ ਕੀਤੇ ਕਲੀਅਰ, ਮੈਡੀਕਲ ਅਪਰੂਵ ਹੋ ਗਿਆ, ਤੁਹਾਡਾ ਲਾਇਸੈਂਸ ਅਪਡੇਟ ਆ ਗਿਆ, ਹੁਣ ਤਾਂ ਕੋਈ ਲਿਮਿਟ ਹੀ ਨਹੀਂ ਹੈਗੀ। ਪਹਿਲੇ 14 ਡੇਜ਼ ਦਾ ਲਿਮਿਟ ਹੈ ਵੀ ਜਿੱਦਣ ਤੁਹਾਡਾ ਮੈਡੀਕਲ ਅਪਡੇਟ ਹੋ ਗਿਆ ਤੁਸੀਂ 14 ਦਿਨਾਂ ਬਾਅਦ ਟੈਸਟ ਦੇਣ ਲਈ ਐਲੀਜੀਬਲ ਹੋ ਰਹੇ ਹੋ। ਟੈਸਟ ਦੇਣ ਲਈ ਡਜ਼ਨਟ ਮੈਟਰ ਤੁਸੀਂ ਟ੍ਰੇਨਿੰਗ ਲਈ ਹੈ ਭਾਵੇਂ 20 ਘੰਟੇ ਲਈ, ਚਾਹੇ ਟ੍ਰੇਨਿੰਗ ਨਹੀਂ ਲਈ, ਹਾਂ ਦੇ ਸਕਦੇ ਹੋ ਟੈਸਟ, ਹਾਂ ਤੁਸੀਂ ਟੈਸਟ ਆਪਣਾ ਬੁੱਕ ਕਰ ਸਕਦੇ। ਬੱਬੂ ਜੀ, ਟਰੈਕਿੰਗ ਇੰਨਾ ਵਾਸਟ ਅਤੇ ਵਿਸ਼ਾਲ ਮੈਨੂੰ ਵਿਸ਼ਾ ਲੱਗ ਰਿਹਾ ਵੀ ਇਹ ਜੇ ਆਪਾਂ ਸਾਰਾ ਦਿਨ ਹੀ ਗੱਲਾਂ ਕਰੀਏ ਮੁੱਕਣੀਆਂ ਨਹੀਂ। ਸਾਡੇ ਭਾਈਚਾਰੇ ਦੇ ਵਿੱਚੋਂ ਜੇ ਅਸੀਂ ਇਹ ਕਹੀਏ ਵੀ 100 ਦੇ ਵਿੱਚੋਂ 70 ਜਾਂ 80 ਪਰਿਵਾਰ ਸਿੱਧੇ ਜਾਂ ਸਿੱਧੇ ਤੌਰ 'ਤੇ ਟਰੈਕਿੰਗ ਨਾਲ ਸੰਬੰਧਿਤ ਨੇ, ਹਾਂਜੀ, ਤਾਂ ਉਸ ਟਰੈਕਿੰਗ ਉਦਯੋਗ ਬਾਰੇ, ਇੰਡਸਟਰੀ ਬਾਰੇ ਸਾਨੂੰ ਜਾਣਕਾਰੀ ਵੀ ਤਾਂ ਪਲ ਪਲ 'ਤੇ ਚਾਹੀਦੀ ਹੈ ਨਾ, ਭਾਵੇਂ ਉਹ ਸੇਫਟੀ ਦੀ ਜਾਣਕਾਰੀ ਹੋ ਗਈ, ਭਾਵੇਂ ਡਿਸਪੈਚਿੰਗ ਦੀ ਹੋ ਗਈ ਡਰਾਈਵਰ ਦੀ ਜ਼ਿੰਦਗੀ ਦੀ ਹੋ ਗਈ, ਡਰਾਈਵਰ ਦੇ ਬੱਚਿਆਂ ਦੀ, ਡਰਾਈਵਰ ਦੀ ਵਾਈਫ ਦੀ ਰਿਸਪੋਂਸੀਬਿਲਿਟੀ ਕਿੰਨੀ ਵੱਧ ਜਾਂਦੀ ਹੈ। ਹਾਂਜੀ, ਕੀ ਤੁਹਾਨੂੰ ਇਹ ਲੱਗਦਾ ਨਹੀਂ, ਤੁਹਾਨੂੰ ਇਹ ਲੱਗਦਾ ਕਿ ਅਸੀਂ ਉਹ ਇਨਫੋਰਮੇਸ਼ਨ ਨੀਡਸ, ਉਹ ਜਾਣਕਾਰੀ ਲਈ ਕੋਈ ਪਲੈਟਫਾਰਮ ਮੁਹੱਈਆ ਕਰਵਾ ਵੀ ਰਹੇ ਹਾਂ ਕਮਿਊਨਿਟੀ ਨੂੰ? ਐਗਜੈਕਟਲੀ, ਜਿਹੜਾ ਆਪਣੀ ਕਮਿਊਨਿਟੀ, ਪੰਜਾਬੀ ਕਮਿਊਨਿਟੀ ਨੂੰ ਕੋਈ ਇੱਦਾਂ ਦਾ ਪਲੈਟਫਾਰਮ ਚਾਹੀਦਾ, ਇੱਦਾਂ ਦਾ ਹੈ ਨਹੀਂ ਗਾ। ਇੱਦਾਂ ਦਾ ਕੋਈ, ਜੇ ਤੁਸੀਂ ਕਹੋ ਵੀ ਇੱਕ ਅਸੀਂ ਸਪੈਸ਼ਲੀ ਸਿੰਪਲ ਅਤੇ ਸਰਲ ਦੇ ਵਿੱਚ ਲੋਕਾਂ ਨੂੰ ਦੱਸਣਾ ਵੀ ਜੇ ਤੁਸੀਂ ਡਰਾਈਵਰ ਹੋ ਤੁਹਾਨੂੰ ਆਹ ਕਰਨਾ ਚਾਹੀਦਾ, ਜੇ ਤੁਸੀਂ ਮਤਲਬ ਡਿਸਪੈਚਰ ਹੋ ਤੁਹਾਨੂੰ ਇਹ ਕਰਨਾ ਚਾਹੀਦਾ,
ਜਾਂ ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਲੋਕਾਂ ਨੂੰ ਖੁਦ ਸਟਰਗਲ ਕਰਕੇ ਇੰਟਰਨੈਟ ਤੋਂ ਲੱਭਣੀਆਂ ਪੈਂਦੀਆਂ ਨੇ, ਬਹੁਤ ਸਿੰਪਲ ਤਰੀਕੇ ਨਾਲ ਨਹੀਂ ਮਿਲਦੀ ਹੈਗੀ ਕਿਸੇ ਨੂੰ ਚੀਜ਼। ਅਤੇ ਮੈਂ ਤੁਹਾਨੂੰ ਹੀ ਕਹੂੰਗਾ ਵੀ ਤੁਸੀਂ ਕੋਈ ਇੱਦਾਂ ਦਾ ਪ੍ਰੋਗਰਾਮ ਲਾਂਚ ਕਰੋ। ਦੇਖੋ ਸਾਡਾ ਜਿਹੜਾ ਪਲੈਟਫਾਰਮ ਹੈ 24/7 ਵਿਨੀਪੈਗ ਹਲਚਲ ਟੀਵੀ, ਅਸੀਂ ਹਾਜ਼ਰ ਹਾਂ, ਸਾਡੇ ਕੋਲ ਤੁਹਾਡੇ ਵਰਗੇ ਜਾਣਕਾਰੀ ਦੇ ਸਰੋਤ ਆ ਜਾਣ, ਅਸੀਂ ਲੋਕਾਂ ਦੇ ਸਾਹਮਣੇ ਕਰਨਾ, ਅਸੀਂ ਤਾਂ ਵਿਚੋਲੇ ਹਾਂ। ਅਸੀਂ ਤਾਂ ਜਦੋਂ ਵੀ ਕੋਈ ਬੰਦਾ ਜਾਣਕਾਰੀ ਲੈ ਕੇ ਆਉਂਦਾ, ਅਸੀਂ ਸਿਰ ਮੱਥੇ ਉਹਨਾਂ ਦੀ ਵਿਜ਼ਿਟ ਸਿਰ ਮੱਥੇ ਜੀ ਆਇਆਂ ਨੂੰ। ਬਾਬੂ ਜੀ, ਅਸੀਂ ਆਪਣੇ ਪ੍ਰੋਗਰਾਮਾਂ ਦੇ ਵਿੱਚ ਤਕਨੀਕੀ ਜਾਣਕਾਰੀ ਦਿੰਦੇ ਹਾਂ, ਹਰ ਵਿਸ਼ੇ ਦੀ ਜਾਣਕਾਰੀ ਦਿੰਦੇ ਹਾਂ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਗਲੀ ਪੀੜ੍ਹੀ ਦੀ ਗੱਲ ਹਰ ਵਕਤ ਕੀਤੀ ਜਾਵੇ। ਹਾਂਜੀ, ਮੇਰੇ ਘਰੇ ਇਹ ਗੱਲ ਹੁੰਦੀ ਹੈ, ਮੇਰੇ ਦੋਸਤਾਂ ਦੇ ਘਰੇ ਇਹ ਗੱਲ ਹੁੰਦੀ ਹੈ, ਬੱਚੇ ਜਿਹੜੇ ਤੁਹਾਡੇ ਨੌਜਵਾਨ ਬੱਚੇ ਨੇ 12-14 ਸਾਲਾਂ ਦੇ ਬੱਚੇ ਨੇ, ਤੁਹਾਨੂੰ ਇਹ ਸਵਾਲ ਕਰਦੇ ਆ ਯਾਰ ਵੀ ਡੈਡ ਤੂੰ ਕਿਹੜੀ ਨੌਕਰੀ ਕਰਦਾ, ਅਤੇ ਮੇਰਾ ਫਲਾਨਾ ਦੋਸਤ ਹੈ ਉਹਦਾ ਡੈਡੀ ਟਰੱਕਰ ਹੈ, ਅਤੇ ਉਹਨਾਂ ਦੀਆਂ ਕਾਰਾਂ ਵੀ ਵੱਡੀਆਂ ਨੇ ਅਤੇ ਉਹਨਾਂ ਦੇ ਘਰ ਵੀ ਵੱਡੇ ਆ, ਮੈਂ ਤਾਂ ਟਰੱਕਰ ਬਣਨਾ। ਹੁਣ ਪੁੱਛਣ ਵਾਲੀ ਗੱਲ ਇਹ ਹੈ ਕਿ ਜਿਹੜੇ ਟਰੱਕਰ ਨੇ ਜਿਨ੍ਹਾਂ ਨੇ ਟਰੱਕਿੰਗ ਦੇ ਸਿਰ 'ਤੇ ਕਾਰਾਂ ਕੋਠੀਆਂ ਪਾਈਆਂ ਨੇ, ਕੀ ਉਹ ਆਪਣੇ ਬੱਚਿਆਂ ਨੂੰ ਟਰੱਕਰ ਬਣਾਉਣਾ ਚਾਹੁੰਦੇ ਹੈ? ਜੇ ਨਹੀਂ ਬਣਾਉਣਾ ਚਾਹੁੰਦੇ ਤਾਂ ਉਹਦੇ ਕੀ ਕਾਰਨ ਨੇ, ਜੇ ਬਣਾਉਣਾ ਚਾਹੁੰਦੇ ਆ ਤਾਂ ਉਹਦੇ ਕੀ ਕਾਰਨ ਨੇ? ਦੇਖੋ, ਸਾਰੇ ਹਰ ਇੱਕ ਬੰਦਾ ਚਾਹੁੰਦਾ ਵੀ ਮੇਰਾ ਜਿਹੜੀ ਮੈਂ ਸਟਰਗਲ ਕਰ ਰਿਹਾ, ਹਰ ਇੱਕ ਬੰਦਾ ਚਾਹੁੰਦਾ ਵੀ ਮੇਰਾ ਬੱਚਾ ਉਨਾ ਸਟਰਗਲ ਨਾ ਕਰੇ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਜਿਹੜੀ ਟਰੈਕਿੰਗ ਹੈ, ਟਰੈਕਿੰਗ ਟਫ ਹੈ, ਡਰਾਈਵਰ ਅਤੇ ਟਰੈਕਿੰਗ 'ਚ ਟਰੱਕਰ 'ਚ ਬਹੁਤ ਫਰਕ ਹੈ। ਟਰੱਕਰ ਕਿਉਂਕਿ ਜਿਹੜਾ ਕੋਈ ਵੀ ਪਿਓ ਹੈ, ਕੋਈ ਵੀ ਆਪਣੇ ਪੁੱਤ ਨੂੰ ਨਹੀਂ ਚਾਹੂਗਾ ਵੀ ਉਹ ਘਰੋਂ 5-5 ਦਿਨ 10-10 ਦਿਨ ਬਾਹਰ ਰਹੇ, ਵੀ ਉਹ ਹਮੇਸ਼ਾ ਮੇਰੀਆਂ ਅੱਖਾਂ ਮੂਹਰੇ ਰਹੇ। ਉਹ ਇਹ ਨਹੀਂ ਚਾਹੂਗਾ ਵੀ ਉਹ ਰਿਸਕ 'ਤੇ ਨਾ ਚੱਲੇ, ਉਹ ਇਹ ਚਾਹੂਗਾ ਵੀ ਉਹ ਸੇਫ ਰਹੇ, ਘਰੇ ਰਹੇ, ਕੋਈ ਸਿਟੀ ਦੀ ਗੁੱਡ ਜੋਬ ਕਰੇ ਅਤੇ ਆਪਦੀ ਲਾਈਫ ਸਪੈਂਡ ਕਰੇ, ਰਾਈਟ? ਮੇਰੇ ਵਾਂਗੂ 24 ਘੰਟੇ ਬਲੈਕ ਆਈਸ 'ਤੇ, ਟਾਇਰਾਂ ਦੇ ਉੱਤੇ, ਜਾਂ ਆਲਵੇਜ਼ ਰਿਸਕ 'ਤੇ ਨਾ ਡਰਾਈਵਰ। ਸਿਰਫ ਇਹੀ ਕਾਰਨ ਹੈ, ਸੇਫਟੀ ਪੱਖੋਂ ਹੀ ਬੰਦਾ ਆਪਦੇ ਬੱਚਿਆਂ ਨੂੰ ਰੋਕਦਾ। ਪਰ ਮੇਰੇ ਅਕੋਰਡਿੰਗ ਕੋਈ ਟਰੱਕਰ ਬਣਨਾ ਮਾੜੀ ਗੱਲ ਨਹੀਂ, ਜੇ ਤੁਸੀਂ ਸੇਫਟੀਆਂ ਦੀ ਨੌਲੇਜ ਹੈਗੀ ਆ ਤੁਹਾਨੂੰ, ਤੁਸੀਂ ਐਜ਼ ਏ ਸੇਫ ਡਰਾਈਵਰ ਬਣ। ਟਰੈਕਿੰਗ 'ਚ ਬੰਦਾ ਮਾਰ ਕਿੱਥੇ ਖਾਂਦਾ? ਟਰੈਕਿੰਗ 'ਚ ਹੈਪਨ ਹੋਣ ਦੇ ਮੇਨ 3-4 ਕਾਰਨ ਨੇ, ਕੇਅਰਲੈਸ ਡਰਾਈਵਿੰਗ, ਇਕਿਊਪਮੈਂਟ ਸੇਫ ਨਹੀਂ ਹੋਣਾ, ਰੋਡ ਕੰਡੀਸ਼ਨ ਸੇਫ ਨਹੀਂ ਹੋਣੀ, ਜਾਂ ਸੁਸਤੀ ਨੀਂਦ ਦੇ ਵਿੱਚ ਚਲਾਉਣ। ਗੌਰਮੈਂਟ ਦੇ ਜਿਹੜੇ ਰੂਲ ਨੇ, ਕਿਸੇ ਵੀ ਰੂਲ 'ਚ ਇਹ ਨਹੀਂ ਲਿਖਿਆ ਵੀ ਜੇ ਰੋਡ ਸਲਿੱਪਰੀ ਹੈ ਤਾਂ ਤੁਸੀਂ ਚਲਾਓ, ਜੇ ਤੁਸੀਂ ਸਿੱਖ ਹੋ ਤਾਂ ਚਲਾਓ, ਫਿੱਟ ਨਹੀਂ ਹੈਗੇ ਤਾਂ ਚਲਾਓ, ਤੁਹਾਨੂੰ ਨੀਂਦ ਆ ਰਹੀ ਹੈ ਤੁਸੀਂ ਤਾਂ ਚਲਾਓ, ਅਤੇ ਤੁਹਾਡਾ ਇਕਿਊਪਮੈਂਟ ਸਹੀ ਨਹੀਂ ਹੈਗਾ ਤੁਸੀਂ ਤਾਂ ਚਲਾਓ, ਕਿਤੇ ਨਹੀਂ ਲਿਖਿਆ। ਤੁਸੀਂ ਇਹ 4-5 ਚੀਜ਼ਾਂ ਦਾ ਧਿਆਨ ਰੱਖੋ ਅਤੇ ਕਦੇ ਵੀ ਕੋਈ ਮੇਰੇ ਹਿਸਾਬ ਨਾਲ ਕੋਈ ਐਕਸੀਡੈਂਟ ਨਹੀਂ ਹੋਊਗਾ। ਬਹੁਤ ਸੇਫ ਆ ਟਰੈਕਿੰਗ, ਬਹੁਤ ਵਧੀਆ ਫਿਊਚਰ ਹੈ ਟਰੈਕਿੰਗ ਦੇ ਵਿੱਚ। ਬਟ ਜੇ ਬੰਦਾ ਟਰੱਕ ਚਲਾਉਂਦਾ, ਸਾਲ ਚਲਾ ਕੇ ਸਾਲ ਬਾਅਦ ਆਪਣਾ ਟਰੱਕ ਬਾਈ ਕਰਕੇ ਆਪਦਾ ਬਿਜ਼ਨਸ, ਆਪਦੀ ਜੋਬ ਆਪ ਕ੍ਰੀਏਟ ਕਰ ਸਕਦਾ, ਆਪਣਾ ਟਰੱਕ ਪਾ ਸਕਦਾ, ਉਹਨੇ ਜੇ ਉਹਦੀਆਂ ਸਕਿੱਲਸ ਹੋਰ ਵਧੀਆ ਨੇ, ਉਹ ਐਜ਼ ਏ ਓਨਰ ਆਪਰੇਟਰ ਹੋਰ ਵਧਾ ਸਕਦਾ। ਉਹਦੀਆਂ ਜਦੋਂ ਸਕਿੱਲ ਹੋਰ ਵਧੀਆ ਹੋ ਗਈਆਂ, ਉਹਨੂੰ ਸਮਝ ਲੱਗ ਗਈ ਐਕਚੁਅਲੀ ਟਰੈਕਿੰਗ ਕੀ ਹੈ, ਟਰੈਕਿੰਗ 'ਚ ਪੈਸਾ ਕਿਵੇਂ ਬਣਦਾ, ਉਹ ਜਿਹੜਾ ਹੁਣ ਓਨਰ ਆਪਰੇਟਰ ਕਿਸੇ ਕੰਪਨੀ ਦੇ ਅੰਡਰ ਕੰਮ ਕਰਦਾ, ਉਹ ਆਪਦੀ ਡਿਸਪੈਚ, ਆਪਦੀਆਂ ਪਲੇਟਸ ਲੈ ਕੇ ਆਪਦੀ ਕੰਪਨੀ ਖੋਲ੍ਹ ਸਕਦਾ ਜੀ। ਟਰੈਕਰ ਨੂੰ ਤਾਂ ਰਾਹ ਬਹੁਤ ਖੁੱਲ੍ਹ ਜਾਂਦੇ। ਅਗਲੀ ਗੱਲ ਇਹ ਹੈ ਕਿ ਜਦੋਂ ਜਿਵੇਂ ਤੁਸੀਂ ਟ੍ਰੇਨਿੰਗ 'ਚੋਂ, ਹੈ ਨਾ, ਸਾਡੇ ਭਾਈਚਾਰੇ ਦੇ ਵਿੱਚ ਨਾ ਇਹ ਵਿਸ਼ਾ ਅਸੀਂ ਅਕਸਰ ਟੱਚ ਕਰਦੇ ਹਾਂ ਆਪਣੀਆਂ ਟਾਕਸ ਦੇ ਵਿੱਚ, ਆਪਣੀਆਂ ਗੱਲਾਂ ਬਾਤਾਂ ਦੇ ਵਿੱਚ, ਜੈਂਡਰ ਬੈਲੈਂਸ। ਤੁਹਾਡੇ ਕਿੰਨੀਆਂ ਪੰਜਾਬੀ ਕੁੜੀਆਂ ਕਲਾਸ 1 ਲਾਇਸੈਂਸ ਲੈਣ ਆਉਂਦੀਆਂ ਨੇ? ਜੇ ਆਪਣੇ ਕੋਲ ਮੰਨ ਲਓ 20 ਸਟੂਡੈਂਟ ਨੇ, 20-25 ਸਟੂਡੈਂਟ ਮੰਨ ਲਓ, ਫੋਰ ਐਗਜ਼ਾਮਪਲ 20-25 ਸਟੂਡੈਂਟ ਆਉਂਦੇ ਆ, ਤਾਂ ਉਹਦੇ ਵਿੱਚ 3-4 ਪੰਜਾਬੀ ਕੁੜੀਆਂ ਲਾਇਸੈਂਸ ਲੈ ਰਹੀਆਂ ਰਾਈਟ ਨਾਓ। ਆਪਣੇ ਸਕੂਲ 'ਚ 4-5 ਕੁੜੀਆਂ ਆਲਰੇਡੀ ਟ੍ਰੇਨਿੰਗ ਲੈ ਰਹੀਆਂ ਨੇ ਜੀ, ਅਤੇ ਉਹਨਾਂ ਦਾ ਬਹੁਤ ਵਧੀਆ ਇੰਟਰਸਟ ਆ, ਅਤੇ ਉਹਨਾਂ ਦੇ ਹਸਬੈਂਡਸ ਜਿਹੜੇ ਉਹ ਟਰੱਕ ਚਲਾਉਂਦੇ ਆ, ਉਹਨਾਂ ਦੇ ਘਰ ਵਾਲਿਆਂ ਨੇ ਹੀ ਉਹਨਾਂ ਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਲਾਇਸੈਂਸ ਲਓ, ਅਤੇ ਉਹ ਬਹੁਤ ਵਧੀਆ, ਮਤਲਬ ਐਜ਼ ਏ ਕਪਲ, ਅਤੇ ਫਿਰ ਉਹ ਟਰੱਕ 'ਤੇ ਐਜ਼ ਏ ਟੀਮ ਡਰਾਈਵਰ ਜਦੋਂ ਟਰੱਕ ਕੰਮ ਕਰਨਗੇ ਤਾਂ ਡੈਫੀਨੇਟਲੀ ਇਨਕਮ ਡਬਲ ਹੋ ਜਾਣੀ, ਉਸੇ ਘਰੇ ਆਉਣੀ, ਸਾਰੀ ਇੱਕ ਘਰੇ ਆਉਣੀ, ਜੇ ਉਹਨਾਂ ਦਾ ਟਰੱਕ ਆਪਣਾ ਤਾਂ ਹੋਰ ਡਬਲ ਹੋ ਜਾਣੀ। ਅਤੇ ਮੇਰੇ ਹਿਸਾਬ ਨਾਲ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਆਪਣੀਆਂ ਪੰਜਾਬੀ ਕੁੜੀਆਂ ਬਹੁਤ ਡਰਾਈਵਿੰਗ 'ਚ ਆ ਰਹੀਆਂ ਨੇ, ਮੈਰਿਡ ਵੀ ਅਤੇ ਜਿਹੜੀਆਂ ਸਟੂਡੈਂਟਸ ਨੇ ਉਹ ਵੀ, ਅਤੇ ਇੱਕ ਬਹੁਤ ਵਧੀਆ ਗੱਲ ਆ, ਮੈਂ ਉਹਨਾਂ ਨੂੰ ਇਨਕਰੇਜ ਕਰਦਾ ਹੁੰਦਾ ਵੀ ਬਹੁਤ ਵਧੀਆ ਗੱਲ ਆ। ਬਾਬੂ ਜੀ, ਬੜਾ ਸੋਹਣਾ ਤੁਸੀਂ ਵਿਸ਼ਾ ਇਹ ਛੋਹਿਆ, ਹੈ ਨਾ। ਹੁਣ ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜਦੋਂ ਕਮਿਊਨਿਟੀ ਦੇ ਵਿੱਚ ਇੱਕ ਰਿਵਾਜ਼ ਬਦਲਦਾ ਨਾ, ਹਾਂਜੀ, ਜਦੋਂ ਮਾਮਾ ਮਸਦੀਕ ਵੇਲੇ ਜਦੋਂ ਪਿੰਡਾਂ 'ਚ ਫੀਮ ਚੱਲਦੀ ਸੀ,
ਤਫੀਮ ਤੇ ਜਰਦੇ ਤੇ ਗਾਣੇ ਬਣਦੇ ਸੀ। ਹਾਂਜੀ, ਜਦੋਂ ਕੋਈ ਲੜਾਈਆਂ ਹੁੰਦੀਆਂ ਨੇ, ਕਾਰਗਿਲ ਦੀ ਲੜਾਈ ਹੋਈ ਤਾਂ ਫੌਜੀ ਵੀਰਾਂ ਦੇ ਗਾਣੇ ਬਣੇ। ਹਾਂਜੀ, ਜਦੋਂ ਕੋਈ ਆਇਲਟਸ ਚੱਲਿਆ ਤਾਂ ਆਇਲਟਸ ਦੇ ਗਾਣੇ ਬਣਨੇ ਸ਼ੁਰੂ ਹੋ ਗਏ। ਜਦੋਂ ਕੋਈ ਮਾਈਗ੍ਰੇਸ਼ਨ ਹੋਈ ਤਾਂ ਉਹ ਵਿਛੋੜੇ ਦੇ ਗਾਣੇ ਬਣਨੇ ਸ਼ੁਰੂ ਹੋਏ। ਇਸੇ ਤਰ੍ਹਾਂ ਸਾਡਾ ਲਿਟਰੇਚਰ ਹੈ ਜਿਹੜਾ ਉਹ ਸਿਰਜਿਆ ਜਾਂਦਾ। ਹੁਣ ਮੈਨੂੰ ਇਉਂ ਲੱਗਦਾ ਕਿ ਜਿਹੜੀ ਕੁੜੀਆਂ ਟਰੱਕ ਡਰਾਈਵਰ ਨੇ, ਉਹਨਾਂ ਦੀ ਜ਼ਿੰਦਗੀ 'ਤੇ ਵੀ ਗੀਤ ਆਉਣੇ ਚਾਹੀਦੇ ਨੇ, ਮੂਵੀਜ਼ ਬਣਨੀਆਂ ਚਾਹੀਦੀਆਂ ਨੇ, ਆਰਟੀਕਲ ਲਿਖੇ ਜਾਣੇ ਚਾਹੀਦੇ ਨੇ। ਬਿਲਕੁਲ, ਕੁੜੀਆਂ 'ਤੇ ਮੈਂ ਦੇਖਿਆ ਕਈ ਵਾਰੀ, ਵੈਸੇ ਕੁੜੀਆਂ 'ਤੇ ਟਰੈਕਿੰਗ ਦੇ ਵਿੱਚ ਗਾਣੇ ਇੰਨੇ ਜ਼ਿਆਦਾ ਨਹੀਂ ਆਏ, ਪਰ ਜਿਹਦੇ ਵਿੱਚ ਪੂਰਾ ਇੱਕ ਕੁੜੀ ਨੂੰ ਦਿਖਾਇਆ ਜਾਵੇ ਵੀ ਉਹ ਟਰੱਕ ਚਲਾ ਰਹੀ ਹੈ ਜਾਂ ਇੱਦਾਂ ਆਪਦੀ ਲਾਈਫ। ਪਰ ਬਹੁਤ ਕੁੜੀਆਂ ਨੇ ਇਸ ਇੰਡਸਟਰੀ ਦੇ ਵਿੱਚ ਜਿਹੜੀਆਂ ਸਿੰਗਲ ਟਰੱਕ ਚਲਾਉਂਦੀਆਂ ਨੇ ਅਮੈਰੀਕਾ ਨੂੰ ਜੀ, 5-5 ਦਿਨ 6-6 ਦਿਨ ਘਰੋਂ ਬਾਹਰ ਰਹਿਣਾ, ਅਤੇ ਮਤਲਬ ਬਹੁਤ ਹਾਰਡ ਵਰਕ ਕਰਦੀਆਂ ਨੇ, ਅਤੇ ਉਹ ਆਪ ਕਹਿ ਰਹੀਆਂ ਨੇ, ਕਹਿੰਦੀਆਂ ਵੀ ਅਸੀਂ ਕਿਸੇ 'ਤੇ ਡਿਪੈਂਡ ਨਹੀਂ, ਅਤੇ ਇੰਨੇ ਸੋਹਣੇ ਮਨੀ ਕਹਿੰਦੇ ਸਾਨੂੰ ਬਣਦਾ, ਅਤੇ ਇੰਨੀ ਸੋਹਣੀ ਲਾਈਫ ਆ, ਸਾਡੇ ਬੱਚੇ ਹੈਪੀ ਨੇ, ਸਾਰਾ ਕੁਝ। ਮਤਲਬ ਵੀ ਕੁੜੀਆਂ, ਮੈਂ ਨਹੀਂ ਚਾਹੁੰਦਾ ਵੀ ਕੋਈ ਬੰਦਾ ਆਪਣੀ ਵਾਈਫ ਨੂੰ ਇਹ ਕਹੇ ਵੀ ਤੂੰ ਟਰੈਕਿੰਗ 'ਚ ਨਾ ਜਾ ਤਾਂ ਤੂੰ ਘਰੇ ਰਹਿ ਜਾ, ਜੇ ਉਹਦਾ ਇੰਟਰਸਟ ਹੈਗਾ ਤਾਂ ਮੈਂ ਤਾਂ ਕਹੂੰ ਜ਼ਰੂਰ ਆਉਣਾ ਚਾਹੁੰਦਾ। ਇਹ ਪ੍ਰੈਜੁਡਿਸ, ਇਹ ਪ੍ਰੈਜੁਡਿਸ ਆਪਣੀ, ਅਸੀਂ ਪਹਿਲਾਂ ਇਉਂ ਸੋਚਦੇ ਹੁੰਦੇ ਸੀ ਵੀ ਪੁਲਿਸ ਦੇ ਵਿੱਚ ਕੁੜੀ ਨਹੀਂ ਭੇਜਣੀ। ਨਹੀਂ, ਉਹ ਜਾਂਦੀਆਂ ਨੇ, ਜਾਂਦੀਆਂ, ਕੋਈ ਮਾੜਾ ਨਹੀਂ। ਇੱਕ ਸਮਾਂ ਸੀ ਜਦੋਂ ਕੁੜੀਆਂ ਨੂੰ ਅਧਿਆਪਕ ਲੱਗਣਾ ਵੀ, ਜਿੱਥੇ ਸਕੂਲ ਦੇ ਵਿੱਚ 10 ਅਧਿਆਪਕ ਹੁੰਦੇ ਸੀ ਤੇ ਇੱਕ ਕੁੜੀ ਹੁੰਦੀ ਸੀ ਆਪਣੇ ਪੇਰੈਂਟਸ ਵੇਲੇ, ਉਹ ਕੁੜੀ ਨੂੰ ਉਦੋਂ ਅਧਿਆਪਕ ਲੱਗਣਾ ਵੀ ਇੱਕ ਬਹੁਤ ਵੱਡੀ ਸਮੱਸਿਆ ਲੱਗਦੀ ਸੀ। ਤਾਣੇ ਤਾਨੇ ਮਿਹਣੇ ਜਰਨੇ ਪੈਂਦੇ ਸੀ ਲੋਕਾਂ ਦੇ, ਸੱਥ 'ਚ ਬੈਠਿਆਂ ਦੇ ਜਦੋਂ ਸਕੂਲ ਜਾਂਦੀ ਸੀ, ਕਮੈਂਟਸ ਜਰਨੇ ਪੈਂਦੇ ਸੀ। ਪਰ ਹੁਣ ਸਮਾਂ ਬਦਲ ਗਿਆ, ਹੁਣ ਟਰੈਕਿੰਗ ਦੇ ਵਿੱਚ ਕੁੜੀਆਂ ਦੀ ਐਂਟਰੀ ਹੈ ਜਿਹੜੀ, ਦਿਸ ਇਜ਼ ਅ ਗੁੱਡ ਸਾਈਨ। ਹਾਂਜੀ, ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀ, ਚਲੋ ਇਹ ਤਾਂ ਕੈਨੇਡਾ, ਅਤੇ ਪਾਕਿਸਤਾਨ ਦੇ ਵਿੱਚ ਵੀ ਇੱਕ ਲੇਡੀ ਟਰੱਕ ਚਲਾ ਰਹੀ ਹੈ ਜੀ, ਅਤੇ ਆਪਣੇ ਟਰੱਕ ਡਰਾਈਵ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੀ ਹੈ। ਗੋਰੀਆਂ ਟਰੱਕ ਚਲਾਉਂਦੇ ਆ ਨਾ ਇਕੱਠੇ, ਅਤੇ ਫਿਰ ਜਦੋਂ ਅਸੀਂ ਇਹ ਮੁਲਕ 'ਚ ਆ ਹੀ ਗਏ ਤਾਂ ਆਪਾਂ ਕਿਹੜੀ ਗੱਲੋਂ ਪਿੱਛੇ ਰਹਿਣਾ ਜੀ, ਅਤੇ ਆਪਾਂ ਨੂੰ ਵੀ ਹੋਣਾ ਚਾਹੀਦਾ। ਅਤੇ ਜਿਹੜੀ ਆਪਣੀ ਕਮਿਊਨਿਟੀ ਇਹ ਚੀਜ਼ ਨੂੰ ਵੱਧ ਰਹੀ ਆ, ਤਾਂ ਮੈਂ ਬਹੁਤ ਇਨਕਰੇਜ ਕਰਦਾ ਹੁੰਦਾ। ਮੈਂ ਤਾਂ ਸਮ ਟਾਈਮ ਇਹੀ ਦੇਖਦਾ ਸੀ ਵੀ ਮੈਨੂੰ ਲੱਗਦਾ ਇੱਕ ਲੇਡੀ ਇੰਸਟ੍ਰਕਟਰ ਵੀ ਰੱਖਣੀ ਪੈਣੀ ਆ, ਜਿਸ 'ਚੋਂ ਕੁੜੀਆਂ ਹੋਰ ਮੋਰ ਕੰਫਰਟੇਬਲ ਹੋ ਕੇ, ਬਿਲਕੁਲ ਬਿਲਕੁਲ, ਹੋਰ ਕੰਫਰਟੇਬਲ ਹੋ ਕੇ ਸਿੱਖ ਸਕਣ। ਦੇਖੋ ਬੱਬੂ ਜੀ, ਤੁਹਾਡੀਆਂ ਗੱਲਾਂ ਇੰਨੀਆਂ ਪਿਆਰੀਆਂ ਨੇ, ਜਾਣਕਾਰੀ ਭਰਪੂਰ ਨੇ, ਦਿਲ ਕਰਦਾ ਕਿ ਅਸੀਂ ਗੱਲਾਂ ਕਰੀ ਜਾਈਏ, ਪਰ ਸਾਡੇ ਪ੍ਰੋਗਰਾਮ ਦਾ ਸਮਾਂ ਹੁਣ ਸਮਾਪਤੀ ਦੇ ਨੇੜੇ ਹੈ। ਜਾਂਦੇ ਜਾਂਦੇ ਇੱਕ 30 ਸਕਿੰਟ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ? ਹਾਂਜੀ, ਮੇਰਾ ਸੁਨੇਹਾ ਸਾਰੇ ਦਰਸ਼ਕਾਂ ਨੂੰ ਇਹੀ ਹੈ ਵੀ ਦੇਖੋ, ਡਰਾਈਵਿੰਗ ਲਾਇਸੈਂਸ ਲੈਣਾ ਜਾਂ ਕੋਈ ਵੀ ਆਪਾਂ ਕੋਈ ਵੀ ਆਪਦਾ ਰੱਖਣਾ ਵੀ ਅਸੀਂ ਅੱਗੇ ਵਧਣਾ ਜ਼ਿੰਦਗੀ 'ਚ, ਉਹ ਕੋਈ ਮਾੜੀ ਗੱਲ ਨਹੀਂ ਹੈਗੀ। ਕੋਈ ਟਰੈਕਿੰਗ, ਕੋਈ ਟਰੱਕ ਡਰਾਈਵਰ, ਕਈ ਲੋਕਾਂ ਦੀ ਸੋਚ ਹੈ ਟਰੱਕ ਡਰਾਈਵਰ ਮਾੜੇ ਹੁੰਦੇ ਆ ਜਾਂ ਉਹ ਹੁੰਦੇ ਆ, ਕੋਈ ਮਾੜੇ ਨਹੀਂ ਹੁੰਦੇ, ਬਹੁਤ ਵਧੀਆ। ਕੈਨੇਡਾ ਦੇ ਵਿੱਚ ਬਹੁਤ ਵਧੀਆ ਫਿਊਚਰ ਹੈ ਟਰੱਕ ਡਰਾਈਵਰ ਦਾ ਨੌਰਥ ਅਮੈਰੀਕਾ ਦੇ ਵਿੱਚ, ਅਤੇ ਅੱਗੇ ਵਧਣਾ ਚਾਹੀਦਾ। ਪਰ ਮੈਂ ਇਹ ਕਹੂੰਗਾ, ਚਾਹੇ ਤੁਸੀਂ ਕਾਰ ਚਲਾਉਂਦੇ ਹੋ, ਚਾਹੇ ਤੁਸੀਂ ਟਰੱਕ ਚਲਾਉਂਦੇ ਹੋ, ਕੇਅਰਲੈਸ ਡਰਾਈਵਿੰਗ ਤੋਂ ਬਚੋ, ਮੋਬਾਈਲ ਦੀ ਵਰਤੋਂ ਬਿਲਕੁਲ ਨਾ ਕਰੋ, ਤਾਂ ਜੋ ਆਪਾਂ ਐਕਸੀਡੈਂਟ ਤੋਂ ਜਾਂ ਟਿਕਟਾਂ ਤੋਂ ਬਚ ਸਕੀਏ। ਬਹੁਤ ਸੇਫ ਅਤੇ ਸਿਕਿਓਰ ਰਹਿ ਕੇ ਆਪਾਂ ਨੂੰ ਡਰਾਈਵਿੰਗ ਕਰਨੀ ਚਾਹੀਦੀ ਹੈ। ਧੰਨਵਾਦ ਜੀ। ਮਿੱਤਰ ਪਿਆਰਿਓ, ਇਹ ਸਨ ਬੱਬੂ ਥਿੰਦ ਜੀ ਨੈਸ਼ਨਲ ਟਰੱਕ ਟ੍ਰੇਨਿੰਗ ਸੈਂਟਰ ਤੋਂ। ਇਸੇ ਤਰ੍ਹਾਂ ਦੇ ਕਿਸੇ ਹੋਰ ਮਹਿਮਾਨ ਨਾਲ ਅਗਲੀ ਵਾਰੀ ਫਿਰ ਮਿਲਾਂਗੇ। ਤਦ ਤੱਕ ਲਈ ਅੱਲਾ ਬੇਲੀ।